हेलो माय डियर स्टूडेंट्स, वेलकम टू विद्या इंग्लिश क्लासेस। सबनों सत श्रीकाल। हाँ जी, जिहड़े स्टूडेंट्स मेरे नाल जुड़ चुके हैंगे, इस तो पहला कि आप अगे क्लास चलीए, सब तो पहला हर बार दे वांग पहला मैं तुहाडे तो पूछ रहा हाँ कि हाँ जी आवाज़ आ रही है जी? पहला आवाज़ की गल दसो कि आवाज़ बिल्कुल साफ आ रही है तुहाडे कोल। हाँ जी, गुड मॉर्निंग सारिआं नूं। अज अपनी नैक्सट क्लास है तो मैं देख रहा कि सारे बहुत ही ज़्यादा एक्साइटेड ने गे, सारे जने कनैक्ट हो रहे हैं। हाँ जी, आवाज़ आ चुकी है कि मैसेज आ चुकी है कि हाँ जी आवाज़ साफ आ रही है। उस तो बाद आप गल करते हैं जी वीडियो की। हम वीडियो बारे भी दस दो सी कि वीडियो साफ आ रही है? बिल्कुल जी, वीडियो बारे भी दस दो सी कि वीडियो साफ आ रही है जी। जी ठीक है जी, स्टूडेंट्स हौली हौली कनैक्ट हो गए क्योंकि अपना टाइम 10 बजे का सीगा तो 10 बज चुके हैं गे। तो अज की इस क्लास के मैं सूँ दस देवा कि अज की इस क्लास के असी गल करांगे कि गल करांगे कि आप गल करांगे कि हाउ टू ट्रांसलेट फ्रॉम पंजाबी टू इंग्लिश। पंजाबी इन द सेंस यू कैन आलसो से हिंदी, तुम पंजाबी हिंदी एक ही गल कर सकते क्योंकि पंजाबी तो जो हिंदी ने गे उन्होंने कोई ज़्यादा डिफरेंस नहीं है। जो स्ट्रक्चर होंगी है कि पंजाबी तो हिंदी सेंटेंस की सेम होंगी हैगी, सेम रूल अप्लाई होंगे ने गे, बट जो गल आप इंग्लिश की करते हैं तो सानू बहुत कुछ ध्यान रखना पैदा। जे नवे स्टूडेंट्स कनैक्ट हो रहे हैं गे जल्दी कनैक्ट होवो तो आप 2 या 4 मिनट के अपनी क्लास स्टार्ट कर देंगे। तो हाँ, मैं फिर कह रहा हाँ, मैसेज भी किया गया सानू कि तुसी अपने काम कार कंप्लीट कर लो, उस तो बाद आप मिलते हैं गे ताकि कोई डिस्टर्बेंस विच तुहानू ना आवे, तुहानू कोई अपना काम कोई होर याद ना आवे। हाँ जी, गल कर रहे सीगे आपां, पहला आपां शेड्यूल दी गल करिए आपां सब तो पहला, क्योंकि उदों तक आपणे नाल जिहड़े स्टूडेंट्स ने होर जुड़ जाणगे। शेड्यूल की है जी? अपना शेड्यूल यह है कि असी मॉर्निंग दे विच जो डिस्कस करिया करांगे, मॉर्निंग दे विच असी बेसिक डिस्कस करिया करांगे ते ईवनिंग दे विच असी जो इंटरमीडिएट लैवल है, एडवांस लैवल है, जिस तरह कि आप लास्ट क्लास के आप करेंगे। हाँ जी, गुड मॉर्निंग, जो भी बच्चे आ रहे हैं गुड मॉर्निंग कह रहे हैं, गुड मॉर्निंग सबनों, वेरी गुड मॉर्निंग टू ऑल। हाँ जी, आप शेड्यूल की गल कर रहे थे कि मॉर्निंग दे विच असी जो साडा होएगा कुछ दिन साडा यह इदा ही चलना गा, मॉर्निंग दे विच असी बेसिक लैवल स्टार्ट करया करांगे। मतलब जे तुसी बिल्कुल इंग्लिश दे विच तुहानू लगदा गा कि तुसी ग्राउंड तो स्टार्ट करना, जीरो तो स्टार्ट करना गा, बिल्कुल ग्राउंड तो स्टार्ट करना है तो तुहाडे लई उह वीडियो बिल्कुल सही है। ओके हाँ जी, तो शाम को वो स्टूडेंट्स जिन्होंने लगता गया कि सानू काफ़ी हद तक आउंदा गा तो शाम की क्लास उन्होंने लिए होएगी, ये कुछ क दिन चलेगा। उस तो बाद जिवें कि मैसेज तुहानू मैं पहला भी किया दस्या, तुहानू मैसेज लगाया गया सीगा कि असी जो तुहाडा सिलेबस है वह भी नाल नाल डिस्कस करया करेंगे। मतलब कि आने वाले दिनों दे विच साडियां जिहड़ी क्लासेस ने वह बढ़ जाणगियां, उहदे विच फस्ट ईयर, सैकेंड ईयर, फाइनल ईयर का सिलेबस डिस्कस होएगा। तो फाइनल ईयर वाले स्टूडेंट्स को सजेशन है कि तुम हर एक इंग्लिश न रिलेटड जो वीडियो अपलोड होंगी देखो, तुम जी सारी देखो, पर मैं फाइनल ईयर खास करके तां कह रहा क्योंकि फाइनल ईयर के थियरी है, बी ए फाइनल दे विच थियरी है, इस करके हर एक नूं बहुत ज़्यादा लोड पएगी। ओके, फस्ट ईयर सैकेंड ईयर ये सोच के चलन कि असी बी ए कंप्लीट करन तो पहला पहला ही कंप्यूटर एग्जाम की तैयारी करनी है, कंप्यूटर एग्जाम की तैयारी करके जॉब लेनी होगी क्योंकि इंग्लिश का पेपर हर एक पेपर के आता है। तो हमने बहुत जल्दी एक पेपर आ रहा है जिहड़ा कि हाई कोर्ट के कह लो, हाई कोर्ट के या कोर्ट के इंग्लिश तो जनरल नॉलेज ये दो सब्जेक्ट्स होंगे ने गे। सो इंग्लिश जो तुम कह लो 50 नंबर 50% काम हो जाएगा। सो तुम इंग्लिश जो तुम कंप्यूटर एग्जाम की तैयारी कर रहे हो, आयल्स की कर रहे होंगे, हर एक चीज़ होएगी। तो ये क्लास मिक्स है अपनी, जिवें कल भी स्टूडेंट्स ने कहा कि हाँ जी 11th क्लास का, देखो 11th क्लास का हजे मैं नहीं तुहानू श्योर कहना, बट हाँ कुछ मेरा मन जरूर है कि मैं जिन्ना वो टच कर सकता पंजाब बोर्ड, CBSE बोर्ड, जिदे भी इंग्लिश का जो भी सिलेबस है मैं डिस्कस करा मैं थोड़े न, पर बंदा हजे हजे स्टार्टिंग हुई है भी, हजे लोड
काफ़ी कुछ हजे चेंज करने की लोड हैगी, अभी हौली हौली आप हर एक चीज़ को टच करेंगे, बट फिलहाल की घड़ी जो आप टच करना गा आप इन्होंने क्लासेस वोकैबलरी ठीक है, आप जो हूँ क्लासेस ने गिया उन्होंने असी जो वोकैबलरी है साड़ी ठीक है जी, वोकैबलरी पार्ट है साड़ा वोकैब होएगी, मीनस ये कह लो कि राइटिंग जो मड्यूल है आल्स के होंगे है जो असं जनरली अस जो लिखते हैं तो सूँ राइटिंग वास्ते की चीज़ की लड़ हैगी आप गल करा वोकैबलरी की गल करा जिदे जी सा ग्रामर है असी यल करा ईडियम की गल करा आप मतलब कहना मतलब यू जो तुम अपने सिलेबस के पॉइंट ऑफ व्यू तो देखो तो भी ठीक है, अगर तुम इन आज के पॉइंट ऑफ व्यू तो देखोगे फिर भी ठीक है ठीक है जी। मैं दस रहा भी ये जरा अपना टॉपिक होएगा ये सारा कुछ है मीन्स तुम आयल्स का भी थोड़े लिए काम आएगा ये बेनीफिट होएगा तो जरा बाकी कुछ हैगा वो भी होएगा। सो टाइम अपना जो है हाँ जी ये जो तुम गुरसेवक सिंह ने मैसेज किया हैगा तुम मैं परसनली मैसेज करियो जी मैं थोड़ा दसूँगा ठीक है जी, परसनली तुम मैं मैसेज कर सकते होगी तो आप फिर डिस्कस करा आप। हाँ जी आप चलो अज की क्लास स्टार्ट करते हैं, स्टूडेंट्स जो जुड़ रहे हैं बहुत वधिया जो जुड़ चुके ने उन्होंने सब का स्वागत है पहला, जो जुड़ रहे हैं उन्होंने भी स्वागत है, तो नाल दी नाल जिवें मैं हर बार दे वांग कहना हुंदा तुहानू कि करना तुसीं हुण पेशेंस रखनी है सब्र रखना गा क्योंकि कोई भी चीज़ काली दे विच नहीं हुंदी गी, ये क्लास अपनी बेसिक है जे तुसीं ये मन के चलो कि जे हुण तक इंग्लिश दे तुहानू गड़बड़ हुई हैगी ट्रांसलेशन दे स्पैशली गड़बड़ हुई हैगी अज तो बाद गड़बड़ नहीं, मैं सिर्फ ट्रिक्स के नाल समझाऊंगा, ट्रिक के नाल की समझाऊंगा ट्रिक्स के नाल तुहानू मैं ग्रामर तुहाडी कराऊंगा, ते नाल नाल ग्रामर तो बाद इस क्लास के विच आपां ग्रामर तो चलो आप स्टार्टिंग च करांगे करांगे, फिर मैं सिर्फ वोकैबलरी के वर्ड्स भी दूंगा कुछ ते ईडियम्स भी दूंगा कुछ स्पैशल तरह के वर्ड्स भी तुहानू मैं दसूंगा। चलो हुण आपां स्टार्ट करन लगे हां जी, ते हाँ जी लाइक करना नहीं भुलना गा, कमेंट करना नहीं भुलना गा, ते जो भी मैं चीज तुहानू दसदा नाल दी नाल तुसीं रिप्लाई जरूर करना गा क्योंकि जे तक जो तक तुसीं रिप्लाई नहीं करोगे उदों तक फीडबैक मैनू नहीं मिलेगी ते उस अकॉर्डिंग मैं अपने आप नूं चेंज नहीं करूंगा ठीक है जी, गल आ गई समझ दे विच। हाँ जिहड़े पिछों आवाज़ां आ रही ने पर एक दाई आउणगियां तां तुसीं नूं इगनोर करना गा, तुसीं सिर्फ मेरी आवाज़ नूं ध्यान नाल सुनना गा, होर किसी की गल नूं तुसीं ध्यान नाल नहीं सुनोगे ठीक है। चलो जी आपां शुरू कर देंगे, ऑल द बेस्ट टू यू एंड ऑल द बेस्ट टू मी एज वेल ठीक है जी। सो आप शुरुआत करते हैं, कल आप गल की सी ट्रांसलेशन की, सो दसा सी शुरुआत विच कि जी वर्ब की फॉर्म है ओदे नाल ही पता लगता गा कि सब्जेक्ट केड़ा गा, ओ तो ही सानू बाद चो पता लगता गा भी ऑब्जेक्ट केड़ा गा, ट्रांसलेशन करने के लिए तीन चीजा की बहुत ज्यादा लोड होंगी है, ते नाल नाल असी एक चीज होर की सी एग्जिलरी भी, एग्जिलरी की होंगी हैगी एक एग्जिलरी हेल्पिंग वर्ब होंगी है एक होंगी हैगी मॉडल दसिया, तो हम जो मॉडल से हेल्पिंग वर्ब डिफरेंस की दसाया गया तो कि जो मॉडल्स होंगे ने गे स्पैशल तरह के सेंटेंस जो किसी असं ऑर्डर कर रहे हैं कमांड कर रहे हैं सुजस्ट कर रहे हैं गे कर्स कर रहे हैं शराप जिम्मे कोई माड़ा चंगा उन्होंने कह रहे हैं भी जा जन्म च जा गो टू हेल्थ इदा के सेंटेंस जो बोलते हैं स्पैशल तरह के सेंटेंस होंगे ने गे उदो उन्होंने लिए मॉडल्स यूज होंगे, मॉडल जिन्होंने के बहुत सारे लोग मडैल कहें है कोई मडाल कहें ने गे जिहड़े ब्रिटिश इंग्लिश है वह मोडल बोलते हैं मोडल, चाहे मॉडल बोल लो चाहे मॉडल बोल लो गल तो एक ही हैगी, उस तो बाद हैल्पिंग वर्ब की गल की इज एम आर वाज वर हैज आर है ठीक है जी, इन्होंने दो चीज़ों की गल की। चलो हम आप जितों कल छड़िया उतों ही आप शुरू करते हैं, एक सेंटेंस में आप ट्रांसलेट करते हैं जितों सू आइडिया मिल जूगा कि तुहानू याद है या नहीं याद है ठीक है जी। चलो जी आप ट्रांसलेट करते हैं तो हम पता लग जूगा कि भी किन्ने कु पानी दे विच असीं हैगे आ जां किन्नी कु सानूं मेहनत दी लोड़ हैगी है कि जे तुसीं इह क्लास इस गल करके नहीं ला रहे कि सर ने तां क्या बेसिक है, नहीं बेसिक कहिण नूं ही हुंदा गा पर हर एक चीज़ जिहड़ी हुंदी हैगी उह जरूरी हुंदी हैगी चाहे तुसीं छोटे होवोंगे चाहे तुसीं वड्डे होवोंगे, सो मैं फिर कह रहा सारे जणिआं नूं कि सारे कनैक्ट होण इह लाइव होण, अपने फ्रेंड्स नूं बार बार कहो कि लाइव होवो क्योंकि इह वीडियो हर एक दे लई जरूरी है, हर एक दे लई जरूरी है, जे मैं कहंदे हुंदे आ ना ईडियम देखो वन एंड ऑल हुंदा गा दिस वीडियो इज इंपोर्टेंट फॉर वन एंड ऑल, इनू ही आपां ईडियम इडियोमेटिक फॉर्म दे विच लिखना होवे तां आपां लिखांगे ऑल एंड सन्ड्री
ठीक है जी, ऑल एंड सन्ड्री एक ईडियम है। हाँ जी, आप गल कर रहे थे जिमें मैं कहा पुलिस ने चोर फड़िया, पुलिस ने चोर फड़िया, मैं दोस्त नू फोन कीता, कमरे दी सफाई हो रही है, बास्केटबॉल खेडी गई। लो जी, चार सेंटेंस ने गे, इन्ह चारा नू मैं चाहूंगा कि तुसी ट्रांसलेट कर दो। सब तो पहला सेंटेंस है, हाँ जी कॉज वेरी गुड मॉर्निंग जी। हाँ जी, चोर ने पुलिस ने चोर फड़िया, पुलिस ने चोर फड़िया, तो मेरी गल सुनो, इतने असी POLIC आप प्रोनंसिएशन भी रखा, क्योंकि आई मैं ही मन के चलना से जमा नवे हो गए, किसी को कुछ नहीं आता है, तो हर एक चीज थोड़े लिए जरूरी हैगी। ठीक है जी, पुलिस, इनू पुलिस नहीं बोलना, इनू बोलना पुलिस, की बोलना जी इनू पुलिस। ओके, फिर सुनो की कहना जी इनू पुलिस। ओके हाँ जी, फर्स्ट सेंटेंस है साडा चोर सॉरी पुलिस ने चोर नु फड़िया, इंग्लिश दसो यदा मतलब की बनूंगा, पुलिस ने चोर फड़िया, हम सू पता लग जाऊ कि पानी के बच्चों गे, रूल उही है भी सब्जेक्ट केड़ा ऑब्जेक्ट केड़ा है वो सू पता लगता वर्ब की फॉर्म तो। दसो जी, चोर ने चो सॉरी पुलिस ने चोर फड़िया, द पुलिस, सब तो पहला आंसर आएगा किरण सिद्धू का, द पुलिस कॉट द थीफ, द पुलिस कॉट द थीफ, बिल्कुल सही है जी, यह आंसर बिल्कुल सही है जी, द पुलिस कॉट द थीफ। हूं देखो फड़ना किरिया है, फड़न वाला कौन आगा, पुलिस सब्जेक्ट, ते किनू फड़ेगा, चोर नू, बिल्कुल सही है जी, यह तो जिन्हें जिन्हें आंसर दसेगा, जिमें किरण का आंसर आया सीगा अमृत, अमृतपाल कौर, जसविंदर, जस जसवंत ते साक्षी सैन, सो पुलिस कॉट द थीफ, बिल्कुल सही है जी। उस तो बाद है कमरे की सफाई, चलो मैं दोस्त नू फोन किया, नेक्स्ट सेंटेंस देखो, मैं दोस्त नू फोन किया, दसो जी मैं दोस्त नू फोन किया, ये तो सानू पता लग जाए, देखो हुण वर्ब की फॉर्म हैगी फोन करना, ते फोन देखो हुण अगे की आऊ, सब्जेक्ट केड़ा ऑब्जेक्ट केड़ा, इहदे विच मैं भी है, एक ए नाउन पिया है, एक दोस्त पिया है, हुण देखो एक फोन पिया है, देखो की हो सकता इत्थे जी, मैं दोस्त नू फोन किया, बनाओ जी मैं वेट कर रहा तुहाडी, फिर आपां अगे क्लास दे विच वधना है, ये तो सानू आइडिया मिल जूगा कि तुसी कित्थे खड़े होंगे। देखो टेंस की गलती होगी कोई गल, क्योंकि आप टेंस तक किते नहीं गए, हाँ पर जैसे सब्जेक्ट ऑब्जेक्ट की गलती कर रहे हो भी केड़ा वर्ड अगे आऊ केड़ा वर्ड पिछे आऊगा, फिर बड़ी प्रॉब्लम आएगी, फिर तो कल की क्लास जी की सी मॉर्निंग वाली वो दोबारा सानू देखनी पैनी है। हाँ जी, आई कॉल माई फ्रेंड, सब तो पहला आंसर आएगा श्रेया बंसल, आई कॉल द फ्रेंड, आई कॉल माई फ्रेंड, आई एम कॉल टू फ्रेंड, आई कॉल माई टू फ्रेंड। हाँ जी, इतने देखो आंसर रलमे मिलमे जी आए नेगे, इतने आंसर देखो पहली गल तो है मैं दोस्त नू फोन किया, ये प्रेजेंट है कि पास्ट का पता लग रहा है कि दोस्त नू जिहड़ा फोन किया है वो प्रेजेंट दे विच है कि पास्ट विच है, पास्ट विच है जी ये नहीं, ठीक है ये पास्ट विच है, तो यह मतलब की है जिहड़ा टेंस लगू पास्ट वाली फॉर्म लगूगी, पास्ट वाली फॉर्म का मतलब की सीगा याद है भी, जां तां लगू वर्ब की सैकेंड फॉर्म जां वाज वर जां फिर हैड, आ चीज सी, पर हुण मैं दोस्त नूं फोन कीता, इहदे सब्जेक्ट की है मैं, आई कॉल्ड
माई फ्रेंड। आहा आंसर बिल्कुल सही हैगा। इहदा एक आंसर होर सुनो, आई मेड अ कॉल, मेड वर्ब दी सेकंड फॉर्म दी, आई मेड अ कॉल टू माई फ्रेंड, आई मेड अ कॉल टू माई फ्रेंड। हाँ जी आंसर तुहाडे सही आ रहे नेगे, समनदीप सिंह साक्षी सैन, बल्कि जिन्हें आंसर हुण आ चुके ने बिल्कुल सही है जी। कौर सुख ने आंसर दे रहा है, पुलिस कौर का थी, बिल्कुल सही है जो पहले सवाल का आंसर सीगा। ये हो गए तो दो सेंटेंस। हुण अज मैं तुहानू यही दसना भी टेंस पहचानना किवें आगा, टेंस नू पहचानना किवें, ट्रिक दसूं तुहानू मैं, ट्रिक्स मेरे नाल जुड़े रही हो दे, इन्नी ईजी ट्रिक दसूंगा, तुसी अज तो बाद कदे गलत नहीं करोगे भी मैं इत्थे किहड़ा टेंस लगावा। मैं बहुत तुहानू ईजी वे नाल दसूंगा, ते जिहड़े जिहड़े सुन रहे नेगे पहला वीडियो नू जरूर लाइक करन, वीडियो लाइक करना नहीं भुलना गा, क्योंकि मैं तुहानू डेली क्या करूंगा, हर बार क्या करूं, डेली लाइक करन दे नाल मेरा जिहड़ा मेरा जो हौसला गा, मेरा कॉन्फिडेंस है बहुत बूस्ट हुंदा है गा, बूस्ट का मतलब बढ़ता है गा, बूस्ट अप हो जाता मैं। नहीं देखो हुण आई कॉल्ड माई फ्रेंड, कॉल्ड क्यों आ गया, देखो कॉल्ड हैगा सेकंड फॉर्म पास्ट दे विच हैगा, ते जे आपां कॉल लावांगे इह कॉल हैगी वर्ब दी फर्स्ट फॉर्म, ते फर्स्ट फॉर्म कदों लगदी हुंदी हैगी जदों टेंस प्रेजेंट होगी। कमरे की सफाई होगी, ध्यान नाल दस करियो जी, कमरे की सफाई हो गई, कमरे की सफाई हो गई, इहदे विच दसो की आऊगा, कमरे की सफाई हो गई, कमरे की सफाई हो गई, मैं वेट कर रहा जी तो आंसर दी, कमरे की सफाई हो रही है, सॉरी उन्होंने गई नहीं, हो रही है, कमरे की सफाई हो रही है। हुण इहदे विच किरिया केड़ी हैगी, एक्शन केड़ा हैगा, सफाई हो रही है, सारा सारा यह किरिया है, एक्शन है, दसो जी हुण की आऊगा। रूम वॉज क्लीन, पवनदीप सिद्धू ने लिखिया गा, लक्षदीप सिद्धू का आंसर अच्छा उन्होंने करता। उस तो बाद है जी जमें दा रूम वॉज क्लीन, रूम वॉज क्लीन, रूम वॉज रूम क्लीन लिखिया गा, नहीं जी रूम इज क्लीन, हाँ जी द रूम इज क्लीन, क्लीनिंग द रूम इज क्लीन, ठीक है जी। आंसर लगातार आ रहे ने गे, पर तुहाडे विचों सब नु हजे थोड़ा जा होर सीखने की लोड़ है, क्योंकि मैं सुनू हजे करवाया नहीं, इसे करके गलती थोड़ी नहीं हुई। देखो जी ये की है, एक पैसिव सेंटेंस हैगा, तो पैसिव की हुंदा हैगा जिदे विच नो सब्जेक्ट, जिच कोई सब्जेक्ट नहीं हुंदा। हुण देखो सफाई हो रही हैगी, सफाई हो रही हैगी, हुण सफाई करने वाला कौन हैगा, है ही नहीं। हाँ सफाई की दी हो रही है, वो कमरे की है, ऑब्जेक्ट साडे कोल हैगा, सब्जेक्ट नहीं हैगा, इहदा मतलब पैसिव आ। दूसरी गल हो रही है, इजमार लगदा हुंदा जो रहा रही हुंदा, तो इजमार लगदा, पर यह पैसिव आ, इह च आऊगा रूम इज द रूम इज बीइंग क्लीन्ड, द रूम इज बीइंग क्लीन्ड, क्लीन दी जगह दे उपर तुसी डस्टेड भी लिख सकदे हो, डस्टर का मतलब भी साफ करना होंगे गा, क्लीन का मतलब भी कर रहे हो। हम जो तुम आंसर दिते नहीं गए, हम देखो वेरी गुड, कुछ भी नहीं, सब्जेक्ट मिसिंग है, सब्जेक्ट है नहीं गा, क्योंकि करने वाला है है ही नहीं गा, है नहीं ना। हम देखो जिन्होंने आंसर दिता है, जिमें द रूम इज क्लीनिंग, यहाँ मतलब की बन गया रूम साफ कर रहा है, यहाँ मतलब कि रूम करता है, रूम साफ कर रहा है, नहीं गई भी गलत है, द रूम इज क्लीनिंग रूम जरा है साफ कर रहा है, ये भी गलत है, द रूम वॉज क्लीन आरती कक्कड़ ने लिखा, द रूम वॉज क्लीन मनप्रीत ने लिखा है ना, ये रूम वॉज क्लीन, ये राजे पास्ट विच हो गया है, वॉज लग्या होया, ये तो देखो है आगा, प्रेजेंट आगा, द रूम इज क्लीन बीइंग क्लीन, जिवें गुरी सोनी ने लिखा लास्ट विच, द रूम इज बीइंग क्लीन या रूम इज बीइंग डस्टेड, समझ गए। हुण उवें ही एज ध्यान रखियो, बास्केटबॉल खेडी गई उहदे विच देखो ये भी पैसिव आ, क्यों, खेडी गई, खेडण वाला कौन हैगा, है नहीं ना, इहदे विच इसे करके ये भी की पैसिव आगा, इहदे भी की बनूगा, बास्केटबॉल वॉज प्लेड, बास्केटबॉल वॉज प्लेड, ये भी पैसिव आगा, ठीक है जी। लो जी हुण आपां गल करते हैं इन्हां चारों सेंटेंसेस तो आइडिया लैके, की आइडिया लैके भी चक्कर की हैगा। हुण आपां अज सेकंड लेवल दे उपर आउणे हैगे, जितों सानूं पता लगूगा, देखो तुसीं जिहड़ा आंसर दा बास्केटबॉल प्लेड
ਅਸਲ ਇਹਦਾ ਹੋ ਗਿਆ ਬਾਸਕਟਬਾਲ ਖੇਡੀ, ਬਾਸਕਟਬਾਲ ਖੇਡੀ, ਕਿਉਂਕਿ ਬਾਸਕਟਬਾਲ ਖੁਦ ਇੱਕ ਕਰਤਾ ਗਾ, ਕੰਮ ਕਰਨ ਵਾਲਾ ਗਾ, ਮਤਲਬ ਕਿ ਕੋਈ ਚੀਜ਼ ਹੈਗੀ ਜਿਹੜੀ ਕੰਮ ਕਰ ਰਹੀ ਆ, ਇਹ ਗਲਤ ਹੋ ਗਿਆ ਨਾ। ਬਾਸਕਟਬਾਲ ਕਰਤਾ ਨਹੀਂ ਹੈਗਾ, ਬਾਸਕਟਬਾਲ ਤਾਂ ਇੱਕ ਆਬਜੈਕਟ ਹੈਗਾ, ਮਤਲਬ ਕੰਮ ਹੈ, ਮਕਸਦ ਹੈਗਾ ਜਿਹਦੇ ਕਰਕੇ ਕਿਰਿਆ ਹੋਈ ਹੈ। ਹਾਂਜੀ ਬਾਸਕਟਬਾਲ ਵਾਜ ਪਲੇਡ, ਬਿਲਕੁਲ ਸਹੀ ਹੈ ਜਿਨ੍ਹਾਂ ਨੇ ਆਂਸਰ ਦਿੱਤਾ ਹੈਗਾ। ਹਾਂਜੀ ਇਸ ਤੋਂ ਬਾਅਦ ਕੀ ਹੈ ਜੀ, ਹੁਣ ਧਿਆਨ ਨਾਲ ਸੁਣਿਓ, ਮੈਂ ਤੁਹਾਨੂੰ ਕੁਛ ਚੀਜ਼ਾਂ ਦੀ ਮੈਂ ਗੱਲ ਦੱਸਦਾ, ਮੈਂ ਤੁਹਾਨੂੰ ਮੈਂ ਹੁਣ ਐਕਟਿਵ ਤੇ ਪੈਸਿਵ ਦਾ ਪਤਾ ਲੱਗ ਗਿਆ ਕੀ ਹੁੰਦਾ ਹੈਗਾ, ਸ਼ਾਰਟ ਦੇ ਵਿੱਚ ਮੈਂ ਤੁਹਾਨੂੰ ਦੱਸਦਾ, ਨੋਟ ਕਰੀ ਚੱਲੋ। ਐਕਟਿਵ ਉਹ ਹੁੰਦਾ ਜਿਹਦੇ ਵਿੱਚ ਕਿ ਸਬਜੈਕਟ ਸੈਂਟੈਂਸ ਵਿੱਚ ਅੱਗੇ ਦਿੱਤਾ ਹੁੰਦਾ ਹੈਗਾ, ਤੇ ਜੇ ਸਬਜੈਕਟ ਮਾਇਨੇ ਨਾ ਰੱਖਦਾ ਹੋਵੇ, ਸਿਰਫ ਤੇ ਸਿਰਫ ਵਰਬ ਦੀ ਫਾਰਮ ਮਾਇਨੇ ਰੱਖਦੀ ਹੋਵੇ, ਫਿਰ ਅਸੀਂ ਕਹਿੰਦੇ ਹੁੰਦੇ ਹਾਂ ਕਿ ਆਬਜੈਕਟ ਵੀ ਇਹ ਪੈਸਿਵ ਹੈਗਾ। ਪੈਸਿਵ ਦੇ ਵਿੱਚ ਸਬਜੈਕਟ ਮਿਸਿੰਗ ਹੁੰਦਾ ਹੈਗਾ, ਆਬਜੈਕਟ ਜਿਹੜਾ ਹੈ ਉਹ ਹੁੰਦਾ ਹੀ ਨਹੀਂ ਹੈਗਾ। ਹਾਂਜੀ ਬਾਸਕਟਬਾਲ ਵਾਸ ਪਲੇਡ, ਬਿਲਕੁਲ ਸਹੀ ਹੈ ਜੀ। ਆਪਾਂ ਗੱਲ ਕਰੀ ਸੀ ਐਕਟਿਵ ਤੇ ਪੈਸਿਵ ਦੀ, ਹੁਣ ਆਪਾਂ ਪਹਿਲਾਂ ਤਾਂ ਗੱਲ ਕਰੀਏ ਐਕਟਿਵ ਸੈਂਟੈਂਸਸ ਦੀ ਗੱਲ ਕਰਦੇ ਆਂਗੇ, ਐਕਟਿਵ ਟੈਂਸਸ ਦੀ ਗੱਲ ਕਰਦੇ ਆਂਗੇ। ਹੁਣ ਮੈਂ ਤੁਹਾਨੂੰ ਟ੍ਰਿਕਸ ਦੱਸ ਦਾਂਗਾ ਵੀ ਕਿੱਥੇ ਕੀ ਲੱਗਦਾ ਹੁੰਦਾ ਹੈਗਾ। ਛੋਟੇ ਹੁੰਦੇ ਜਿਵੇਂ ਸਾਨੂੰ ਪੜ੍ਹਾਇਆ ਜਾਂਦਾ ਸੀ ਪੰਜਾਬ ਬੋਰਡ ਦੇ ਵਿੱਚ, ਉਹ ਚੀਜ਼ ਮੈਂ ਕਹਿੰਦਾ ਬਹੁਤ ਵਧੀਆ ਹੈਗੀ, ਉਵੇਂ ਹੀ ਪੜ੍ਹਨਾ ਚਾਹੀਦਾ ਹੈਗਾ। ਕਿਵੇਂ ਪੜ੍ਹਨਾ ਚਾਹੀਦਾ ਹੈਗਾ, ਉੱਥੇ ਸ਼ੁਰੂ ਕਰ ਦਾਂਗਾ। ਕੀ ਹੈ ਜੀ, ਜਦੋਂ ਸੈਂਟੈਂਸ ਵਿੱਚ, ਸੈਂਟੈਂਸ ਦੇ ਦੇਖੋ ਜੇ ਅਸੀਂ ਟ੍ਰਾਂਸਲੇਸ਼ਨ ਕਰਨੀ ਹੈਗੀ, ਟ੍ਰਾਂਸਲੇਸ਼ਨ ਕਰਨੀ ਹੈਗੀ ਟ੍ਰਾਂਸਲੇਸ਼ਨ, ਤਾਂ ਤੁਹਾਨੂੰ ਸੈਂਟੈਂਸ ਦੇ ਬਿਲਕੁਲ ਲਾਸਟ ਵਿੱਚ ਦੇਖਣਾ ਪਊਗਾ। ਲਾਸਟ ਵਿੱਚ ਤੋਂ ਹੀ ਸਾਨੂੰ ਪਤਾ ਲੱਗੂਗਾ ਵੀ ਇਹਦੇ ਵਿੱਚ ਕੀ ਲੱਗਣਾ ਚਾਹੀਦਾ ਹੈਗਾ। ਕਿਵੇਂ, ਜੇ ਸੈਂਟੈਂਸ ਦੇ ਲਾਸਟ ਵਿੱਚ ਸਾਨੂੰ ਪਤਾ ਵੀ ਦਾ ਹੈ, ਦੀ ਹੈ, ਦੇ ਹਨ ਹੁੰਦਾ ਹੈਗਾ, ਹੁਣ ਹੈ ਹਨ ਤੋਂ ਪਤਾ ਲੱਗ ਰਿਹਾ ਵੀ ਇਹ ਪ੍ਰੈਜ਼ੈਂਟ ਹੈਗਾ, ਤਾਂ ਅਸੀਂ ਵਰਬ ਦੀ ਫਸਟ ਫਾਰਮ ਲਾਉਣੇ ਹੁੰਦੇ ਹੈਗੇ, ਜਾਂ ਫਸਟ ਫਾਰਮ ਨਾਲ ਐਸ ਜਾਂ ਈ ਐਸ ਲਾਉਣੇ ਹੁੰਦੇ ਹੈਗੇ, ਤੇ ਜੇ ਲੋੜ ਪਵੇ ਤਾਂ ਡੂ ਜਾਂ ਡਜ਼ ਲਾਉਣੇ ਹੁੰਦੇ ਹੈਗੇ। ਇਹ ਡਿਟੇਲ 'ਚ ਮੈਂ ਤੁਹਾਨੂੰ ਦੱਸੀ ਚੱਲੂਗਾ। ਇਹ ਕਦੋਂ ਲਾਉਣਾ ਹੈਗਾ, ਜਦੋਂ ਸੈਂਟੈਂਸ ਸਾਡਾ ਕੀ ਹੋਵੇ ਜੀ, ਕੀ ਹੋਵੇ ਸਾਡਾ ਸੈਂਟੈਂਸ ਹੋਵੇ ਪ੍ਰੈਜ਼ੈਂਟ ਹੋਵੇ। ਜਿਵੇਂ ਮੈਂ ਕਹਾਂ ਮੈਂ ਕੰਮ ਕਰਦਾ ਹਾਂ, ਤੇ ਇਹ ਚੀਜ਼ਾਂ ਕਦੋਂ ਹੁੰਦੀਆਂ ਨੇਗੀਆਂ, ਕੱਲ ਇੱਕ ਸੈਂਟੈਂਸ ਕੀਤਾ ਸੀਗਾ ਆਪਾਂ ਨੇ, ਉਹਦੇ ਵਿੱਚ ਸੀਗਾ ਜਦੋਂ ਕੋਈ ਕੰਮ ਰੁਟੀਨ ਦੇ ਵਿੱਚ ਹੋਵੇ। ਸੈਂਟੈਂਸ ਤੋਂ ਪਤਾ ਲੱਗਦਾ ਵੀ ਰੁਟੀਨ ਹੈ ਜੀ ਇਹ, ਯੂਜ਼ੁਅਲੀ ਹੈਗਾ ਇਹ, ਯੂਜ਼ੁਅਲੀ ਦਾ ਮਤਲਬ ਹੁੰਦਾ ਹੈਗਾ ਅਕਸਰ ਹੀ, ਡੇਲੀ ਕੰਮ ਹੁੰਦਾ ਹੋਵੇ ਪ੍ਰੈਜ਼ੈਂਟ ਦੇ ਵਿੱਚ, ਔਫਨ OFTEN ਔਫਨ ਹੋਵੇ, ਈਚ ਜਾਂ ਐਵਰੀ ਲੱਗਿਆ ਪਿਆ ਹੋਵੇ ਉੱਥੇ, ਜਾਂ ਕੋਈ ਅਜਿਹਾ ਵਰਡ ਲੱਗਿਆ ਹੋਵੇ ਜਿਹਦੇ ਤੋਂ ਪਤਾ ਲੱਗ ਰਿਹਾ ਵੀ ਕੰਮ ਇਹ ਰੋਜ਼ਾਨਾ ਹੁੰਦਾ ਹੈਗਾ। ਦੂਸਰੀ ਗੱਲ, ਜਦੋਂ ਕੋਈ ਕੰਮ ਫੈਕਟ ਹੋਵੇ, ਫੈਕਟ ਦਾ ਮਤਲਬ ਹੁੰਦਾ ਹੈਗਾ ਵੀ ਉਹ ਅਸਲ ਹੈ, ਉਹ ਅਸਲ ਵਿੱਚ ਹੈ, ਵੀ ਉਹ ਸੱਚ ਹੈ, ਪੱਕਾ ਹੈ। ਜਿਵੇਂ ਆਪਾਂ ਕਹੀਏ ਵੀ ਸਨ ਸੈਟਸ ਇਨ ਦਾ ਵੈਸਟ, ਕਿਉਂ, ਕਿਉਂਕਿ ਪਤਾ ਹੀ ਹੈਗਾ ਵੀ ਜਿਹੜਾ ਵੈਸਟ ਦੇ ਵਿੱਚ ਹੀ ਸੈੱਟ ਹੋਊਗਾ ਉਹ। ਤਾਂ ਹੁਣ ਜੋ ਚੀਜ਼ ਅਸਲ ਦੇ ਵਿੱਚ ਹੈ, ਸੱਚ ਹੈ, ਰੋਜ਼ਾਨਾ ਹੁੰਦੀ ਹੈਗੀ, ਅਕਸਰ ਹੁੰਦੀ ਹੈਗੀ, ਉਦੋਂ ਅਸੀਂ ਵਰਬ ਦੀ ਫਸਟ ਫਾਰਮ ਜਾਂ ਫਸਟ ਫਾਰਮ ਦੇ ਨਾਲ ਐਸ ਜੇ ਐਸ ਲਾਉਣੇ, ਜੇ ਲੋੜ ਪਵੇ ਤਾਂ ਡੂ ਤੇ ਡਜ਼ ਲਾਉਣੇ ਹੁੰਦੇ। ਪਹਿਲੀ ਗੱਲ। ਦੂਸਰੀ ਗੱਲ, ਦੂਸਰੀ ਗੱਲ ਧਿਆਨ ਨਾਲ ਸੁਣੀ, ਆਪਾਂ ਇਕੱਲੇ ਪ੍ਰੈਜ਼ੈਂਟ ਦੀ ਹੀ ਗੱਲ ਕਰ ਰਹੇ ਆਪਾਂ ਇੱਥੇ, ਫਿਰ ਆਪਾਂ ਪਾਸਟ ਦੇ ਉੱਪਰ ਆਵਾਂਗੇ, ਆਪਦੇ ਹਿਸਾਬ ਨਾਲ ਲਿਖੀ ਚੱਲੀਏ। ਉਸ ਤੋਂ ਬਾਅਦ ਹੈ ਉਵੇਂ ਹੀ ਜੇ ਰਿਹਾ ਰਹੀ ਹੈਗਾ, ਰਿਹਾ ਹੈ, ਰਹੀ ਹੈ, ਤਾਂ ਅਸੀਂ ਕੀ ਕਰਦੇ ਹੁੰਦੇ ਹਾਂਗੇ ਵੀ ਇਜ਼ ਐਮ ਆਰ ਦੇ ਨਾਲ ਫਸਟ ਫਾਰਮ ਨਾਲ ਆਈ ਐਨ ਜੀ ਲਾਉਣੇ ਹੁੰਦੇ ਹੈਗੇ। ਹੁਣ ਵਰਬ ਦੀ ਫਸਟ ਫਾਰਮ ਨਾਲ ਆਈ ਐਨ ਜੀ ਦਾ ਮਤਲਬ ਕੀ ਹੁੰਦਾ ਹੈਗਾ, ਇਹਦਾ ਮਤਲਬ ਹੁੰਦਾ ਹੈਗਾ ਕੰਟੀਨਿਊਟੀ, ਤੇ ਕੰਟੀਨਿਊਟੀ ਦਾ ਮਤਲਬ ਕੀ ਹੁੰਦਾ ਹੈਗਾ, ਜਿਹੜਾ ਕੰਮ ਹੋ ਰਿਹਾ ਹੈਗਾ ਵੀ ਐਕਸ਼ਨ ਇਜ਼ ਇਨ ਮਿਡਲ, ਮਿਡਲ ਦਾ ਮਤਲਬ ਕੀ ਹੈਗਾ ਵੀ ਕੰਮ ਸ਼ੁਰੂ ਹੋ ਚੁੱਕਿਆ ਪਰ ਖਤਮ ਨਹੀਂ ਹੋਇਆ ਹੈਗਾ। ਪਰ ਜਦੋਂ ਆਪਾਂ ਬੋਲਦੇ ਹਾਂਗੇ, ਅਗਰ ਆਪਾਂ ਬੋਲਣ ਦੀ ਗੱਲ ਕਰੀਏ, ਜਿਵੇਂ ਮੈਂ ਆਪਾਂ ਲਿਖਣ ਲੱਗਿਆ ਤਾਂ ਆਪਾਂ ਕਹਿਣਾ ਵੀ ਮੈਂ ਪੜ੍ਹ ਰਿਹਾ ਹਾਂ ਬੋਲਣ ਦੇ ਵਿੱਚ, ਲਿਖਣ ਦੇ ਵਿੱਚ। ਪਰ ਜੇ ਆਪਾਂ ਬੋਲਣਾ ਹੋਵੇ, ਹਾਂਜੀ ਕੀ ਕਰਦਾ ਤੂੰ, ਮੈਂ ਤਾਂ ਪੜ੍ਹ ਰਿਹਾ, ਰਿਹਾ ਹਾਂ ਨੂੰ ਆਪਾਂ ਜੋ ਬੋਲਣ ਦੀ ਲੈਂਗੁਏਜ ਹੁੰਦਾ ਰਿਹਾ ਜਾਂ ਰਿਹਾ, ਆਪਾਂ ਐਂ ਲਿਖਦੇ ਹਾਂਗੇ। ਆ ਜਿਹੜੀ ਹੈਗੀ ਹੈ ਰਿਹਾ ਜਾਂ ਰਿਹਾ, ਸੈਂਟੈਂਸ ਦੇ ਲਾਸਟ ਵਿੱਚ ਕਦੋਂ ਲੱਗਦਾ, ਜਦੋਂ ਅਸੀਂ ਬੋਲਦੇ ਹਾਂਗੇ। ਬੋਲਣ ਦੀ ਲੈਂਗੁਏਜ ਦੇ ਵਿੱਚ ਰਿਹਾ ਜਾਂ ਰਿਹਾ ਕਦੋਂ ਯੂਜ਼ ਹੁੰਦਾ ਹੈਗਾ,
ਜਦੋਂ ਅਸੀਂ ਬੋਲਦੇ ਹਾਂ, ਪਰ ਲਿਖਣ ਦੇ ਵਿੱਚ ਰਿਹਾ ਹੈ ਰਹੀ ਹੈ, ਜਿਵੇਂ ਮੈਂ ਪੜ੍ਹ ਰਿਹਾ ਹਾਂ ਲਿਖਣ ਦੇ ਵਿੱਚ, ਪਰ ਜੇ ਬੋਲਣਾ ਹੋਵੇ ਤਾਂ ਮੈਂ ਕੀ ਬੋਲਾਂਗੇ? ਮੈਂ ਪੜ੍ਹ ਰਿਹਾ। ਕੀ ਕਰਦਾ ਭਾਈ ਤੂੰ? ਮੈਂ ਤਾਂ ਪੜ੍ਹ ਰਿਹਾ। ਦੇਖੋ ਬਣ ਗਈ ਨਾ ਗੱਲ। ਦੇਖੋ ਅਸੀਂ ਜਿਹੜੀ ਆਹ ਚੀਜ਼ ਹੈ ਨਾ, ਜ਼ਿਆਦਾ ਇੰਪੋਰਟੈਂਟ ਆ, ਕਿਉਂਕਿ ਅਸੀਂ ਮਨ ਦੇ ਵਿੱਚ ਜਦੋਂ ਸਾਡੇ ਕੁਛ ਆਉਂਦਾ ਹੈਗਾ ਜਾਂ ਅਸੀਂ ਬੋਲਦੇ ਹਾਂਗੇ, ਤਾਂ ਅਸੀਂ ਰਿਹਾ ਜਾਂ ਰਿਹਾ, ਰਿਹਾ ਜਾਂ ਰਿਹਾ ਬੋਲਦੇ ਹਾਂਗੇ ਆਪਾਂ, ਬੋਲਦੇ ਹਾਂ ਨਾ ਜੀ। ਜੀ ਬਿਲਕੁਲ ਜੀ। ਇਹ ਜਿਹੜੀ ਬੱਚੇ ਲਾਈਵ ਨਹੀਂ ਸੁਣ ਸਕਣਗੇ ਜਾਂ ਕਿਸੇ ਕੋਈ ਪ੍ਰੋਬਲਮ ਹੈ ਤਾਂ ਕੋਈ ਗੱਲ ਨਹੀਂ, ਇਹ ਵੀਡੀਓ ਜਿਹੜੀ ਹੈ ਤੁਹਾਡੇ ਲਈ, ਜਿਹੜੇ ਗਰੁੱਪ ਬਣੇ ਹੋਏ ਨੇ ਆਪਣੇ, ਉਹ 'ਚ ਸੈਂਡ ਕੀਤੀ ਜਾਊਗੀ, ਜਾਂ ਫਿਰ ਯੂਟਿਊਬ ਦੇ ਉੱਪਰ ਤੁਸੀਂ ਇਸ ਵੀਡੀਓ ਨੂੰ ਦੇਖ ਸਕਦੇ ਹੋ, ਕਦੋਂ ਮਰਜ਼ੀ ਦੇਖ ਸਕਦੇ ਹੋ। ਠੀਕ ਹੈ ਜੀ। ਹਾਂਜੀ, ਆਪਾਂ ਗੱਲ ਕਰ ਰਹੇ ਸੀਗੇ ਕਿ ਜਦੋਂ ਅਸੀਂ ਬੋਲਦੇ ਹਾਂ ਤਾਂ ਰਿਹਾ ਜਾਂ ਰਿਹਾ ਹੁੰਦਾ ਹੈਗਾ। ਉਸ ਤੋਂ ਬਾਅਦ ਅਗੇਨ ਧਿਆਨ ਨਾਲ ਸੁਣਿਓ, ਬਹੁਤ ਇੰਪੋਰਟੈਂਟ ਚੀਜ਼ ਹੈ ਜੀ। ਅਸੀਂ ਕਹਿੰਦੇ ਹੈਗੇ ਚੁੱਕਾ ਚੁੱਕੀ, ਵੀ ਚੁੱਕਾ ਹੈ, ਚੁੱਕੀ ਹੈ, ਚੁੱਕੇ ਹਨ, ਆਹੀ ਹੁੰਦਾ ਹੈਗਾ। ਇਹ ਸਿਰਫ ਬੋਲਣ ਦੇ ਵਿੱਚ ਹੁੰਦਾ ਹੈਗਾ, ਪਰ ਜੇ ਆਪਾਂ ਇਹਨੂੰ ਸੋਰੀ ਲਿਖਣ ਦੇ ਵਿੱਚ ਆਪਾਂ ਚੁੱਕਾ ਹੈ, ਚੁੱਕੀ ਹੈ, ਚੁੱਕੇ ਹਨ ਲਾਉਣੇ ਹੁੰਦੇ ਹੈਗੇ, ਪਰ ਜੇ ਆਪਾਂ ਨੇ ਕੀ ਕਰਨਾ ਹੋਵੇ, ਪਰ ਜੇ ਆਪਾਂ ਨੇ ਬੋਲਣ ਦੀ ਗੱਲ ਕਰੀਏ ਤਾਂ ਮੈਂ ਤੁਹਾਨੂੰ ਦੱਸਦਾ, ਸੈਂਟੈਂਸ ਦੇ ਪਿੱਛੇ ਆ ਹੈ, ਈ ਹੈ, ਇਹ ਹਨ, ਇਹ ਹੁੰਦਾ ਹੈਗਾ ਲਾਸਟ ਵਿੱਚ, ਲਾਸਟ ਵਿੱਚ ਇਹ ਹੁੰਦਾ ਹੈਗਾ। ਦੇਖੋ ਮੈਂ ਤੁਹਾਨੂੰ ਪੁੱਛਿਆ ਵੀ ਹਾਂਜੀ ਵੀਡੀਓ ਕੱਲ ਵਾਲਾ ਜਿਹੜਾ ਕੰਮ ਸੀਗਾ ਉਹ ਕਰ ਲਿਆ ਸੀ? ਤੁਸੀਂ ਕਹੋਗੇ ਹਾਂਜੀ ਮੈਂ ਕੰਮ ਕਰ ਚੁੱਕਾ ਹਾਂ। ਇਹ ਲਿਖਣ 'ਚ ਤਾਂ ਠੀਕ ਹੈ, ਪਰ ਜੇ ਆਪਾਂ ਜਨਰਲੀ ਬੋਲਣਾ ਹੋਵੇ ਤੁਸੀਂ ਕੀ ਕਹੋਗੇ? ਤੁਸੀਂ ਕੀ ਕਹੋਗੇ? ਤੁਸੀਂ ਕਹੋਗੇ ਵੀ ਹਾਂਜੀ ਸਰ ਅਸੀਂ ਕੰਮ ਕਰ ਲਿਆ ਹੈ, ਅਸੀਂ ਕੰਮ ਕਰ ਲਿਆ ਹੈ। ਪਰ ਅਸੀਂ ਇੱਥੇ ਇਹ ਵੀ ਹੈ ਜਿਹੜਾ ਹੈ ਹਨ ਹੈਗਾ, ਇਹ ਵੀ ਅਸੀਂ ਯੂਜ਼ ਨਹੀਂ ਕਰਦੇ। ਤੁਸੀਂ ਕਹੋਗੇ ਮੈਂ ਕੰਮ ਕਰ ਲਿਆ, ਹਾਂਜੀ ਹਾਂਜੀ ਕੰਮ ਕਰ ਲਿਆ, ਕੰਮ ਕਰ ਲਿਆ, ਪਰ ਪ੍ਰੈਜ਼ੈਂਟ 'ਚ ਬੋਲ ਰਹੇ ਹਾਂਗੇ ਅਸੀਂ, ਕਰ ਲਿਆ ਜੀ, ਹਾਂਜੀ ਵੈਰੀ ਗੁਡ ਕੁਲਜੀਤ, ਕਰ ਲਿਆ ਜੀ, ਬਿਲਕੁਲ ਅਸੀਂ ਐਂ ਬੋਲਦੇ ਹਾਂ ਨਾ, ਕਰ ਲਿਆ ਜੀ, ਹੈਨਾ, ਹਾਂਜੀ ਕਰ ਲਿਆ ਜੀ। ਹੁਣ ਜੀ ਤਾਂ ਚਲੋ ਆਪਾਂ ਨੇ ਵੈਸੇ ਰਿਸਪੈਕਟ ਦੇ ਵਜੋਂ ਲਾ ਲਿਆ, ਪਰ ਆਪਾਂ ਜਿਹੜਾ ਪਿੱਛੇ ਦੇਖੋ ਲਿਆ, ਲਿਆ ਦੇ ਪਿੱਛੇ ਕਾਹਦੀ ਆਵਾਜ਼ ਆਉਂਦੀ ਹੈ? ਆ ਦੀ ਆਵਾਜ਼ ਆਉਂਦੀ ਹੈ ਜੀ। ਪ੍ਰੈਜ਼ੈਂਟ ਦੇ ਵਿੱਚ ਰਹਿ ਕੇ, ਪ੍ਰੈਜ਼ੈਂਟ ਦੇ ਵਿੱਚ ਆਪਾਂ ਬੋਲ ਰਹੇ ਹਾਂ ਵੀ ਹਾਂਜੀ ਮੈਂ ਕੰਮ ਕਰ ਲਿਆ, ਮੈਂ ਕਰ ਲਿਆ ਮੈਂ, ਤਾਂ ਵੀ ਇੱਥੇ ਕੀ ਲੱਗੂਗਾ ਜੀ? ਕੀ ਲੱਗੂਗਾ ਇੱਥੇ ਪੰਜਾਬੀ ਦੇ ਵਿੱਚ? ਅਸੀਂ ਆ ਹੈ, ਈ ਹੈ, ਈ ਏ ਹਨ ਦੀ ਬਜਾਏ ਆ ਏ ਜਾਂ ਈ ਲਾਉਣੇ ਹੈਗੇ। ਸਮਝ ਗਏ ਮੇਰੀ ਗੱਲ? ਦੇਖੋ ਰਾਜੇ ਚੁੱਕਾ ਹੈ, ਚੁੱਕੇ ਸਨ ਤੁਸੀਂ ਬਹੁਤ ਕਿਤੇ ਸੁਣਿਆਗਾ, ਪਰ ਮੈਂ ਚੀਜ਼ ਤੁਹਾਨੂੰ ਉਹ ਦੱਸ ਰਿਹਾ ਹਾਂ ਜਿਹੜੀ ਕਿ ਤੁਸੀਂ ਪਤਾ ਨਹੀਂ ਸ਼ਾਇਦ ਸੁਣੀ ਹੋਵੇ ਕਦੇ, ਮੈਨੂੰ ਲੱਗਦਾ ਨਹੀਂ ਸੁਣੀ ਹੋਣੀ। ਪਰ ਜੇ ਤੁਸੀਂ ਇਹ ਚੀਜ਼ ਧਿਆਨ ਵਿੱਚ ਰੱਖੋਗੇ ਤਾਂ ਇਹ ਮੰਨ ਕੇ ਚੱਲੋ ਤੁਸੀਂ ਟ੍ਰਾਂਸਲੇਸ਼ਨ 'ਚ ਕਦੇ ਗਲਤੀ ਨਹੀਂ ਕਰੋਗੇ। ਤੁਸੀਂ ਇਹ ਨਹੀਂ ਉਲਝੋਗੇ ਮੈਂ ਜੀ ਪ੍ਰੈਜ਼ੈਂਟ ਪਰਫੈਕਟ ਲਾਵਾਂ ਜਾਂ ਮੈਂ ਪਾਸਟ ਸਿੰਪਲ ਹਾਂ, ਕਿਉਂਕਿ ਦਿਖਣ ਦੇ ਵਿੱਚ ਇੱਕੋ ਜਿਹੇ ਲੱਗਦੇ ਨੇ ਇਹ। ਗੋਟ ਇਟ? ਹੈਵ ਯੂ ਗੋਟ ਮਾਈ ਪੁਆਇੰਟ? ਹੈਵ ਯੂ ਗੋਟ ਮਾਈ ਪੁਆਇੰਟ? ਵੈਰੀ ਗੁੱਡ। ਹਾਂਜੀ, ਇੱਕ ਚੀਜ਼ ਲਿਖੀ ਹੈ ਕਿ ਗੁਰਸੇਵ ਸਿੰਘ ਦਾ ਮੈਸੇਜ ਆਇਆ, ਮੈਨੂੰ ਵੀ ਚੰਗਾ ਲੱਗਿਆ ਹੈਗਾ। ਇਹ ਚੀਜ਼ ਮੈਂ ਤੁਹਾਡੇ ਤੱਕ ਐਕਸਪੈਕਟ ਕਰਦਾ ਕਿ ਨੋਟਬੁੱਕ ਤੇ ਨੋਟ ਕਰਨਾਗਾ। ਦੇਖੋ ਵੀਡੀਓ ਕੀ ਹੈ, ਜਿਹੜੀ ਆਫਲਾਈਨ ਕਲਾਸ ਹੁੰਦੀ ਹੈ, ਉਹਦੇ ਵਿੱਚ ਬੰਦਾ ਇੱਕ ਵਾਰੀ ਬੋਲਦਾ ਹੈਗਾ, ਦੂਸਰੀ ਵਾਰ ਕੀ ਹੈਗਾ, ਜੇ ਮੰਨ ਲਓ ਉਹੀ ਬੰਦੇ ਤੋਂ ਤੁਸੀਂ ਕੁਝ ਪੁੱਛੋਗੇ, ਮੰਨ ਲਓ ਮੈਂ ਤੁਹਾਨੂੰ ਆਫਲਾਈਨ ਪੜ੍ਹਾ ਰਿਹਾ ਕਲਾਸ ਦੇ ਵਿੱਚ, ਪਰ ਜਦੋਂ ਤੁਸੀਂ ਦੁਬਾਰਾ ਮੇਰੇ ਤੋਂ ਉਹੀ ਚੀਜ਼ ਪੁੱਛੋਗੇ ਤਾਂ ਸ਼ਾਇਦ ਮੈਂ ਤੁਹਾਨੂੰ ਹੋਰ ਵੀ ਨਾ ਦੱਸਾਂ। ਹੁਣ ਇਹ ਵੀਡੀਓ ਕੀ ਹੈ, ਤੁਸੀਂ ਇੱਕ ਵਾਰੀ ਰਿਕਾਰਡ ਹੋਊਗੀ, ਤੁਸੀਂ ਕੋਲੋਂ ਮਰਜ਼ੀ ਸੁਣ ਸਕਦੇ ਹੋ ਉਸਨੂੰ। ਓਕੇ, ਯੈਸ ਸਰ, ਗੋਟ ਇਟ, ਵੈਰੀ ਗੁੱਡ। ਹਾਂਜੀ, ਅੱਗੇ ਹੈ ਇੱਕ ਪਰਫੈਕਟ ਕੰਟੀਨਿਊਸ ਹੁੰਦੇ ਨੇ, ਉਹ ਮੈਂ ਹਜੇ ਨਹੀਂ ਕਹਾਂਗਾ ਕਿਉਂਕਿ ਉਹਦੇ ਬਿਨਾਂ ਸਰ ਜਾਂਦਾ ਹੈਗਾ। ਉਹ ਕੱਲ ਆਪਾਂ ਕਿਤੇ ਜਦੋਂ ਟਾਈਮ ਦਿੱਤਾ ਹੁੰਦਾ ਹੈਗਾ, ਟਾਈਮ ਸਾਨੂੰ ਕਿਸੇ ਵੀ ਸੈਂਟੈਂਸ ਦੇ ਵਿੱਚ ਟਾਈਮ ਦਿੱਤਾ ਹੋਇਆ ਹੁੰਦਾ ਹੈਗਾ, ਉਦੋਂ ਅਸੀਂ ਪਰਫੈਕਟ ਕੰਟੀਨਿਊਸ ਲਗਾਉਂਦੇ ਹਾਂ। ਹੁਣ ਇਹ ਸਾਡੇ ਤਿੰਨ ਸੀਗੇ, ਪਾਸਟ, ਪ੍ਰੈਜ਼ੈਂਟ ਵਾਲੇ। ਪ੍ਰੈਜ਼ੈਂਟ ਜਿਵੇਂ ਨਾਮ ਦੇਣਾ ਹੋਵੇ, ਪ੍ਰੈਜ਼ੈਂਟ ਸਿੰਪਲ ਹੈ ਜੀ, ਜਿਹਨੂੰ ਇੰਡੈਫੀਨਿਟ ਕਿਹਾ ਜਾਂਦਾ, ਇਹ ਪ੍ਰੈਜ਼ੈਂਟ ਕੰਟੀਨਿਊਸ ਹੈ ਤੇ ਇਹ ਪ੍ਰੈਜ਼ੈਂਟ ਪਰਫੈਕਟ ਹੈ। ਇਹਦੇ ਬਾਰੇ ਇੱਕ ਗੱਲ ਦੱਸਣੀ ਰਹਿ ਗਈ, ਜਿਵੇਂ ਇਹਦੇ ਵਿੱਚ ਰਿਹਾ ਰਹੀ ਵਾਲੇ ਦੇ ਵਿੱਚ ਕੰਮ ਮਿਡਲ ਦੇ ਵਿੱਚ ਹੁੰਦਾ, ਇਹਦੇ ਵਿੱਚ ਕੀ ਹੁੰਦਾ, ਕੰਮ ਜਾਂ ਐਕਸ਼ਨ ਜਿਹੜਾ ਹੁੰਦਾ ਹੈਗਾ ਉਹ ਕੀ ਹੋ ਗਿਆ ਹੁੰਦਾ, ਉਹ ਕੰਪਲੀਟ ਹੋ ਚੁੱਕਿਆ ਹੁੰਦਾ। ਐਕਸ਼ਨ ਜਿਹੜਾ ਹੈ ਉਹ ਕੰਪਲੀਟ ਹੋ ਚੁੱਕਿਆ ਹੁੰਦਾ ਹੈਗਾ, ਹੈ ਨਾ ਜੀ, ਕੰਮ ਕੰਪਲੀਟ ਹੋ ਗਿਆ ਹੁੰਦਾ। ਹਾਂਜੀ ਹਾਂਜੀ ਅਸੀਂ ਤਾਂ ਕੰਮ ਕਰ ਲਿਆ ਜੀ, ਕਰ ਲਿਆ ਜੀ। ਹੁਣ ਦੇਖੋ ਮੈਂ ਕੰਮ ਕਰ ਲਿਆ ਹੈ ਜਾਂ ਮੈਂ ਕੰਮ ਕਰ ਲਿਆ ਤੇ ਮੈਂ ਕੰਮ ਕੀਤਾ, ਦੋਨਾਂ 'ਚ ਫਰਕ ਹੈਗਾ। ਹੁਣ ਕੀਤਾ ਵੀ ਪਤਾ ਲੱਗ ਗਿਆ ਵੀ ਇਹ ਤਾਂ ਕੰਮ ਵੀ ਪਾਸ ਦੀ ਗੱਲ ਕਰ ਰਹੇ ਹੈਗੇ, ਤੇ ਮੈਂ ਕੰਮ ਕਰ ਲਿਆ ਜੀ,
ਇਹ ਪ੍ਰੈਜ਼ੈਂਟ 'ਚ ਪਤਾ ਲੱਗ ਰਿਹਾ ਹੈਗਾ। ਸੋ ਬੋਲਣ ਤੋਂ ਪਤਾ ਲੱਗ ਜਾਂਦਾ ਹੈਗਾ, ਬੋਲਣ ਦੇ ਲਹਿਜ਼ੇ ਤੋਂ ਪਤਾ ਲੱਗ ਜਾਂਦਾ ਕਿ ਪ੍ਰੈਜ਼ੈਂਟ ਆ ਕਿ ਪਾਸਟ ਹੈਗਾ। ਉਮੀਦ ਹੈ ਕਿ ਤੁਹਾਨੂੰ ਮੇਰੀ ਗੱਲ ਸਮਝ ਆ ਗਈ ਹੋਵੇ। ਓਕੇ, ਜੇ ਕਿਤੇ ਵੀ ਕੋਈ ਤੁਹਾਨੂੰ ਡਾਊਟ ਲੱਗੇ ਜਾਂ ਕੋਈ ਚੀਜ਼ ਰਹਿ ਗਈ ਹੋਵੇ ਵੀ ਨਹੀਂ ਆਹ ਚੀਜ਼ ਤਾਂ ਮਿਸਿੰਗ ਹੋ ਗਈ, ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਇਹਦੇ ਵਿੱਚ ਨਾਲ ਦੀ ਨਾਲ ਮੈਂ ਉਹ ਚੀਜ਼ ਤੁਹਾਡੇ ਨਾਲ ਜ਼ਿਆਦਾ ਰਿਪੀਟ ਕਰ ਦੂੰਗਾ। ਹੁਣ ਗੱਲ ਕਰਦੇ ਹਾਂ ਆਪਾਂ ਪਾਸਟ ਦੀ। ਕਿਹਦੀ ਗੱਲ ਕਰਾਂਗੇ ਆਪਾਂ? ਪਾਸਟ ਦੀ। ਦੇਖੋ ਰਾਜੇ, ਮੈਂ ਦਾਅਵੇ ਨਾਲ ਕਹਿਣਾਗਾ ਕਿ ਜਿਹੜੀ ਇਹ ਚੀਜ਼ਾਂ ਨੇਗੀਆਂ ਤੁਹਾਨੂੰ ਕਿਤੇ ਲਿਖੀਆਂ ਹੋਈਆਂ ਨਹੀਂ ਮਿਲੇਗੀਆਂ, ਕਿਉਂਕਿ ਇਹ ਚੀਜ਼ਾਂ ਲਿਖੀਆਂ ਨਹੀਂ ਹੁੰਦੀਆਂ। ਲਿਖੀਆਂ ਹੋਈਆਂ ਤੁਹਾਨੂੰ ਚੁੱਕਾ ਚੁੱਕੀ ਵਗੈਰਾ ਹੋਏਗਾ। ਸੀਬੀਐਸਈ ਬੋਰਡ ਦੇ ਸਟੂਡੈਂਟਸ ਹੋਗੇ ਜੇ ਤੁਸੀਂ, ਜਾਂ ਤੁਸੀਂ ਗ੍ਰੈਜੂਏਸ਼ਨ ਦੇ ਹੈਗੇ, ਉਹਦੇ ਵਿੱਚ ਇਹ ਚੀਜ਼ਾਂ ਲਿਖੀਆਂ ਹੀ ਨਹੀਂ ਹੁੰਦੀਆਂ, ਸਿੱਧੇ ਰੂਲ ਲਿਖੇ ਹੁੰਦੇ ਨੇਗੇ। ਪਰ ਆਪਾਂ ਇੱਕ ਦੂਜੀ ਲੈਂਗੁਏਜ ਸਮਝਣ ਕਰਕੇ, ਕਿਉਂਕਿ ਟ੍ਰਾਂਸਲੇਸ਼ਨ ਆਫਟਰ ਆਲ ਆਪਾਂ ਪੰਜਾਬੀ ਟੂ ਇੰਗਲਿਸ਼ ਕਰਾਂਗੇ ਜਾਂ ਹਿੰਦੀ ਤੋਂ ਇੰਗਲਿਸ਼ ਕਰਾਂਗੇ, ਠੀਕ ਹੈ, ਇੰਗਲਿਸ਼ ਜਾਂ ਪੰਜਾਬੀ ਦੇ ਵਿੱਚੋਂ ਕਰਾਂਗੇ ਆਪਾਂ, ਉਦੋਂ ਟ੍ਰਾਂਸਲੇਟ ਕਰਾਂਗੇ। ਪਹਿਲਾਂ ਪੰਜਾਬੀ ਆਊ ਸਾਡੇ ਮਨ ਦੇ ਵਿੱਚ, ਫਿਰ ਅਸੀਂ ਇੰਗਲਿਸ਼ ਕਰਾਂਗੇ। ਤਾਂ ਹੀ ਸਾਨੂੰ ਪਹਿਲਾਂ ਪੰਜਾਬੀ ਟੂ ਇੰਗਲਿਸ਼ ਸਮਝਣਾ ਪਏਗਾ, ਤੇ ਸਾਨੂੰ ਕੱਲਾ ਪੰਜਾਬੀ ਲਿਖਤੀ ਹੋਈ ਨਹੀਂ ਵੀ ਬੋਲਦੇ ਕਿਵੇਂ ਆ ਸਾਨੂੰ ਉਹ ਵੀ ਦੇਖਣਾ ਪਊਗਾ। ਹਾਂਜੀ, ਹੈਲਪਿੰਗ ਵਰਬ ਤੇ ਮਾਡਲ ਮਾਨ ਸਿੰਘ ਮੈਂ ਰਾਜੇ ਬਾਅਦ ਵਿੱਚ ਦੱਸ ਦਿੰਦਾ ਤੁਹਾਨੂੰ, ਮੈਂ ਤੁਹਾਨੂੰ ਹੁਣੇ ਦੱਸ ਦਿੰਦਾ, ਫਿਰ ਆਪਾਂ ਪਾਸ ਦੀ ਗੱਲ ਕਰਾਂਗੇ। ਹੈਲਪਿੰਗ ਵਰਬ ਤੇ ਮਾਡਲ ਕਿਹੜੇ ਕਿਹੜੇ ਹੁੰਦੇ ਨੇ ਜੀ? ਹੈਲਪਿੰਗ ਵਰਬ ਐਗਜ਼ਿਲਰੀ ਦੇ ਦੋ ਪਾਰਟ ਨੇ ਜੀ, ਹੈਲਪਿੰਗ ਵਰਬ ਤੇ ਮਾਡਲ। ਹੁਣ ਹੈਲਪਿੰਗ ਵਰਬ ਜਿਹੜੇ ਹੁੰਦੀਆਂ ਨੇ ਉਹ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ? ਉਹਦੇ ਵਿੱਚ ਇਜ਼, ਐਮ, ਆਰ, ਵਾਜ, ਵਰ, ਹੈਜ਼, ਹੈਵ, ਹੈਡ, ਡੂ, ਡਜ਼ ਤੇ ਡਿਡ, ਇਹ ਹੁੰਦੀਆਂ ਨੇਗੀਆਂ। ਹੁਣ ਇਹ ਜਿਹੜੀਆਂ ਹੈਗੀਆਂ ਨੇ ਇਹ ਸਿਰਫ ਸਾਨੂੰ ਸਿੰਪਲ ਸੈਂਟੈਂਸ ਬਾਰੇ ਦੱਸਦੀਆਂ ਨੇ, ਸਾਨੂੰ ਸਿੰਪਲ ਸੈਂਟੈਂਸ ਬਾਰੇ ਦੱਸਦੀਆਂ ਨੇਗੀਆਂ, ਜਿਹਦਾ ਕੋਈ ਹਾਵ ਭਾਵ ਨਹੀਂ ਹੁੰਦਾ। ਜਿਹੜੇ ਮਾਡਲ ਹੁੰਦੇ ਨੇ ਜਿਹਦੇ ਵਿੱਚ ਵਿਲ, ਸ਼ੈਲ, ਵੁੱਡ, ਸ਼ੁੱਡ, ਕੈਨ, ਕੁੱਡ, ਮੇ, ਮਾਈਟ, ਮਸਟ ਹੁੰਦੇ ਨੇਗੇ। ਹੁਣ ਜਿਹੜੇ ਇਹ ਨੇਗੇ ਇਹ ਥੋੜ੍ਹੇ ਜਿਹੇ ਇਸ ਤਰ੍ਹਾਂ ਦੇ ਹੁੰਦੇ ਨੇ ਜਿਹਦੇ ਸਾਨੂੰ ਕੀ ਪਤਾ ਲੱਗਦਾ ਹੈਗਾ, ਕੀ ਪਤਾ ਲੱਗਦਾ ਸਾਨੂੰ ਮਾਡਲ ਤੋਂ? ਕੋਈ ਗੁੱਸੇ ਨਾਲ ਕਹਿ ਰਿਹਾ, ਕੋਈ ਪਿਆਰ ਨਾਲ ਕਹਿ ਰਿਹਾ, ਕੋਈ ਰਿਕੁਐਸਟ ਕਰ ਰਿਹਾ ਹੈਗਾ, ਕੋਈ ਆਰਡਰ ਕਰ ਰਿਹਾ ਹੈਗਾ, ਕੋਈ ਸਾਨੂੰ ਸ਼ਰਾਪ ਦੇ ਰਿਹਾ ਹੈਗਾ, ਸਾਨੂੰ ਬਦਦੁਆ ਦੇ ਰਿਹਾ ਹੈਗਾ, ਕੋਈ ਸਾਨੂੰ ਬਲੈਸਿੰਗ ਦੇ ਰਿਹਾ ਹੈਗਾ, ਇਹ ਸਾਰਾ ਸਾਰਾ ਕੁਛ ਸਾਨੂੰ ਮਾਡਲ ਤੋਂ ਪਤਾ ਲੱਗਦਾ ਹੈ। ਮਾਡਲ ਜਦੋਂ ਅਜਿਹੇ ਸੈਂਟੈਂਸ ਹੋਣ, ਇੱਦਾਂ ਦੇ ਸੈਂਟੈਂਸ ਹੋਣ ਜਿਹੜੇ ਕਿ ਆਮ ਨਾ ਹੋਣ, ਉਹਦੇ ਕੁਛ ਖਾਸ ਹੋਵੇ, ਤਾਂ ਉਦੋਂ ਮਾਡਲ ਜ਼ਿਆਦਾ ਯੂਜ਼ ਹੁੰਦੇ ਨੇ। ਠੀਕ ਹੈ ਜੀ, ਹੁਣ ਆਪਾਂ ਗੱਲ ਕਰਦੇ ਹਾਂ, ਵਾਪਸ ਆਉਂਦੇ ਹਾਂ ਪਾਸਟ ਦੀ। ਪਾਸਟ ਦੇ ਵਿੱਚ ਕੀ ਹੈ? ਦੇਖੋ ਜੀ, ਵੈਸੇ ਕਿਹਾ ਜਾਂਦਾ ਹੁੰਦਾ ਹੈਗਾ ਦਾ ਸੀ ਹੋਵੇ, ਦੇ ਸੀ ਹੋਵੇ, ਦੇ ਸਨ ਹੋਵੇ, ਵਗੈਰਾ ਵਗੈਰਾ, ਉਹ ਪਾਸਟ ਹੁੰਦਾ, ਆਪਾਂ ਵਰਬ ਦੀ ਸੈਕਿੰਡ ਫਾਰਮ ਲਾਉਣੇ ਹੈਗੇ, ਤੇ ਜਿਹੜੀ ਹੈਲਪਿੰਗ ਵਰਬ ਹੈਗੀ ਉਹ ਡਿਡ ਹੁੰਦੀ ਹੈਗੀ। ਪਰ ਕੀ ਹੈਗਾ, ਲਿਖਣ ਦੇ ਵਿੱਚ ਤਾਂ ਠੀਕ ਹੈ ਵੀ ਮੈਂ ਪੜ੍ਹਦਾ ਸੀ, ਪਰ ਜਦੋਂ ਅਸੀਂ ਬੋਲਦੇ ਹਾਂਗੇ ਉਦੋਂ ਬੋਲਣ ਦੇ ਵਿੱਚ ਇਹ ਚੀਜ਼ ਨਹੀਂ ਆਉਂਦੀ ਗੀ। ਬੋਲਣ ਦੇ ਵਿੱਚ ਕੀ ਹੁੰਦਾ ਹੈਗਾ? ਬੋਲਣ ਦੇ ਵਿੱਚ ਹੁੰਦਾ ਆ, ਏ ਤੇ ਈ ਦੀ ਆਵਾਜ਼ ਆਉਂਦੀ ਹੈ। ਆ, ਏ ਤੇ ਈ ਦੀ ਆਵਾਜ਼ ਕਿਵੇਂ ਹੁੰਦੀ ਹੈਗੀ? ਮੈਂ ਖੇਡਦਾ ਸੀ, ਠੀਕ ਹੈ ਜੀ, ਇਹ ਲਿਖਣ 'ਚ ਹੈਗਾ। ਪਰ ਜਦੋਂ ਆਪਾਂ ਬੋਲਦੇ ਹਾਂਗੇ ਬੋਲਣ ਦੇ ਵਿੱਚ ਆਉਂਦਾ ਮੈਂ ਖੇਡਿਆ, ਉਹ ਆ ਦੀ ਆਵਾਜ਼ ਆ ਰਹੀ ਹੈ ਪਿੱਛੇ, ਠੀਕ ਹੈ, ਹੁਣ ਪਿੱਛੇ ਆ ਦੀ ਆਵਾਜ਼ ਆ ਰਹੀ ਹੈਗੀ। ਬੋਲਣ ਦੇ ਵਿੱਚ ਜਦੋਂ ਆਪਾਂ ਬੋਲਦੇ ਹਾਂਗੇ ਆਪਾਂ ਆ, ਏ ਜਾਂ ਈ ਦੀ ਆਵਾਜ਼ ਆਉਂਦੀ ਹੈ ਪਿੱਛੇ, ਪਰ ਜਦੋਂ ਆਪਾਂ ਲਿਖਦੇ ਹਾਂਗੇ ਤਾਂ ਦਾ ਸੀ, ਦੇ ਸੀ ਵਗੈਰਾ ਹੁੰਦਾ ਹੈਗਾ। ਹੁਣ ਆਪਾਂ ਲਿਖਣਾ ਤਾਂ ਹੈ ਨੀਗਾ, ਆਪਾਂ ਤਾਂ ਸਿਰਫ ਕਿਹਨੇ ਟ੍ਰਾਂਸਲੇਸ਼ਨ ਕਰਨੀ ਹੈਗੀ, ਤੇ ਟ੍ਰਾਂਸਲੇਸ਼ਨ ਜਿਹੜੀ ਹੈਗੀ ਹੈਗੀ ਉਹ ਸਾਨੂੰ ਆ, ਏ ਜਾਂ ਈ ਦੇ ਹਿਸਾਬ ਨਾਲ ਆਊਗੀ। ਤੇ ਸਾਨੂੰ ਪਤਾ ਲੱਗਦਾ ਮੈਂ ਖੇਡਦਾ ਸੀ ਜਾਂ ਮੈਂ ਖੇਡਿਆ, ਕਿ ਕੰਮ ਇਹ ਤਾਂ ਪਾਸ ਦੀ ਗੱਲ ਹੋ ਰਹੀ ਹੈ, ਪਹਿਲਾਂ ਦੇ ਕੰਮ ਦੀ ਗੱਲ ਹੋ ਰਹੀ ਹੈ, ਅੱਜ ਦੇ ਟਾਈਮ ਦੀ ਗੱਲ ਨਹੀਂ ਹੋ ਰਹੀ ਗੀ ਇਹ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੈਗਾ, ਉਵੇਂ ਹੀ ਇੱਕ ਗੱਲ ਹੋਰ ਹੈਗੀ ਪਾਸਟ, ਜਿਹੜਾ ਆਹ ਵਾਲੀ ਫਾਰਮ ਹੈ ਵਰਬ ਦੀ ਸੈਕਿੰਡ ਫਾਰਮ ਹੈ, ਕਦੋਂ ਲੱਗਦੀ ਹੁੰਦੀ ਹੈ ਸੈਂਟੈਂਸ ਦੇ ਵਿੱਚ? ਜਦੋਂ ਕੋਈ ਕੰਮ ਰੂਟੀਨ ਦੇ ਵਿੱਚ ਹੋਵੇ, ਰੂਟੀਨ ਉਹੀ ਜਿਹੜਾ ਪਹਿਲਾਂ ਲਿਖਿਆ ਸੀਗਾ, ਆਲਵੇਜ਼, ਆਫਨ, ਯੂਜਲੀ, ਡੇਲੀ, ਐਕਸੈਟਰਾ, ਪਰ ਉਹ ਹੋਵੇ ਪਾਸਟ ਦਾ, ਠੀਕ ਹੈ ਜੀ, ਪਾਸਟ ਦਾ ਹੋਣਾ ਚਾਹੀਦਾ। ਜਿਵੇਂ ਮੈਂ ਡੇਲੀ ਸਕੂਲ ਜਾਂਦਾ ਹੁੰਦਾ ਸੀ, ਜਾਂ ਮੈਂ ਡੇਲੀ ਇੰਨੇ ਵਜੇ ਕਲਾਸ ਲਾਉਂਦਾ ਸੀ, ਹੁਣ ਇਹ ਫੈਕਟ ਹੋ ਗਿਆ। ਲਿਖ ਲਓ, ਇੱਕ ਚੀਜ਼ ਹੋਰ ਭੁੱਲ ਗਿਆ, ਫਿਰ ਮੈਂ ਲਿਖਣਾ ਫੈਕਟ, ਤੇ ਜੋ ਚੀਜ਼ ਸੱਚ ਹੋਵੇ ਪਾਸਟ ਦਾ, ਪਰ
फैक्ट ऑफ पास्ट, पास्ट की सच्चाई हो गई उदो भी असी वर्ब की सेकंड फॉर्म लाने होंगे हैं। ठीक है जी, समझ गए मेरी गल जी? ओके गुड। सो की है जी, पास की गल ये होगी, लिखन बोलन दे विच आ ए ते ई लगदा हुंदा, उवें ही रहा सी, रहे सी जा रहे सन होवे तां असी वर्ब दी फर्स्ट फॉर्म, सॉरी वाजवर दे नाल वर्ब दी फर्स्ट फॉर्म नाल आई एन जी ला देने हुंने आगे वाजवर दे नाल। हुण देखो असी लिखदे हुंने आ, हां जी की गल जी, की कर रहे सीगे तुसी? कहो जी मैं तां खेड रहा सी, मैं अच्छा एग्जाम्पल की गल कर रहे हो, असी एग्जाम्पल दे दी, एग्जाम्पल मैं दोबारा दे देना तुहानू, पास्ट जिहड़ा वर्ब दी सेकंड फॉर्म दी है। एग्जाम्पल की है, एग्जाम्पल ये है कि जिवें, हाँ जी कल आए नहीं जी, मैं रोज ना 7 बजे, 10 बजे ला लो अपनी 10 बजे क्लास स्टार्ट हुई है, मैं डेली 10 बजे जूम के उपर क्लास लानी होंगी है, जहाँ मैं रोज लाँदा सी, तुसी कहोगे मैं रोज जून के उपर 10 बजे क्लास लाँदा सी, तां करके मैं पिछले दिन रोज 10 बजे जून के उपर क्लास लाई लाई। पास के फैक्ट की यही हो गई, फैक्ट की हो गया कि मैं क्लास लाई है, फैक्ट ही हो गया। भी मैं सब तो पूछा भी तुसी भी पिछले क्लासेस क्यों नहीं लाई, तुसी दस्या कि जी मैं तो जून से क्लास लाँदा हुंदा सी जा लाउंदी हुंदी सी, ते मैं क्लास लाई, मैं जून के उपर क्लास लाई, ये फैक्ट हो गया। फैक्ट का मतलब हुंदा गा, फैक्ट का मतलब ये नहीं यूनिवर्सल ट्रुथ होवे, फैक्ट का मतलब जो काम सच सीगा, यूनिवर्सल ट्रुथ नहीं हैगा यार, यूनिवर्सल ट्रुथ तो विच आऊगा ही आऊगा, पर इहदे विच जिहड़ा काम असी असल दे विच करदे आंगे जां कीता हैगा वो भी फैक्ट ही हुंदा हैगा। उम्मीद है तुहानू समझ आ गई होवे। उस तो बाद है रिहा जा रिहा सी जा रहे सी, मैं कम कर रिहा सी। असल दे विच इहदे विच ना जदों आपां पास्ट कंटीन्यूअस लगाउणा हुंदा हैगा जां आवली असी स्ट्रक्चर लाउणी हुंदी हैगी, उदों ज्यादातर असी पिछे सी लाउणे हुंदे आ। हां जी की गल, कल क्यों नहीं तुसी क्लास लाई? तुसी कहोगे सर उस टाइम मैं ना क्लास होर ला रहा सी, मैं कोई होर क्लास ला रहा सी, ला रहा सी, देखो रिहा सी, उवें ही रिहा सी, बोलन दे विच आपां रिहा सी बोलदे हां जी, जां रहे सन, रहे रेहा रेहा सी, जां आए लिख लो, वैसे ये गलत ने गे, डिक्शनरी दे विच नहीं हैगी ये, पर असी बोलदे आए हैंगे, पर बोलन दे विच ये चीज आ जांदी है। ओके उस तो बाद है ध्यान ना फिर सुनने वाली गल है जी, की गल ध्यान ना सुनने वाली गल है जी, उस तो बाद है जदों हुंदा भी चुक्का सी, चुके सन होवे उदों असी की लाउणे हुंने आगे हैड दे नाल वर्ब दी थर्ड फॉर्म। हुण एक तां इह चीज़ उदों लगदी हुंदी है जदों कम जां एक्शन कंप्लीट हो गया होवे, ते कदों पास्ट दे विच ही कंप्लीट हो गया होवे। तुहानूं मैं कंपैरिजन करूंगा, तुहानूं मैं डिटेल च समझाऊंगा तुहानूं मैं इह, पर पहला सिंपल ही देख लो। पर जदों आपां बोलदे हुंने आगे उदों आपां बोलदे हुंने आ सी, ए सी, ठीक है जी? जिवें हुण मैं कम कर चुका सी जी, मैं कम कर चुका सी, मैं तुहानू कहा भी तुसी मेरे कोले टेंस समझन क्यों नहीं आए, तुसी कहोगे सर मैं ऑलरेडी समझ चुका सी, मैं ऑलरेडी टेंस समझ चुका सी, आई हैड ऑलरेडी गॉट टेंसेस, आई हैड ऑलरेडी लर्नड, आई हैड ऑलरेडी लर्नड टेंसेस ऑलरेडी, ठीक है जी? सो चुका सी, मैं पहला ही टेंस सीख चुका सी, जा मैं पहला ही टेंस सीख ले सी जा चुका सी, गल एको ही है। ठीक है जी, समझ गए मेरी गल? यही सी साडे पास दे विच। हुण इत्थे मैं एक चीज जरूर सुनना, कंपैरिजन करना चाहूंगा इत्थे वर्ब दी सेकंड फॉर्म ते वर्सेस हैज हैव दे नाल थर्ड फॉर्म, इहदा मतलब हुंदा है उदों लगदा हुंदा गा जदों सेंटेंस दे पिछे आ ए ते ई होवे, ते ए उदों लगदा हुंदा जदों सेंटेंस दे पिछे आ है ई है होवे। हुण देखो पर दोनों सानूं बोलन लग्या पता लग जांदा वी कम्म कीदा हैगा,
ਜਦੋਂ ਕੰਮ ਸਾਰਾ ਪਾਸਟ ਵਿੱਚ ਹੋਵੇ ਫਿਰ ਤਾਂ ਉਹਦੀ ਸੈਕਿੰਡ ਫਾਰਮ ਲੱਗੂਗੀ, ਪਰ ਜਦੋਂ ਆਪਾਂ ਗੱਲ ਪ੍ਰੈਜ਼ੈਂਟ ਦੇ ਵਿੱਚ ਵੀ ਕਰ ਰਹੇ ਹਾਂਗੇ, ਜਿਸ 'ਚ ਕਿ ਪਾਸਟ ਤੇ ਪ੍ਰੈਜ਼ੈਂਟ ਇਕੱਠੇ ਨੇਗੇ, ਕਿਵੇਂ ਪਾਸਟ ਵਿੱਚ ਕੰਮ ਹੋਇਆ ਗਾ ਤੇ ਪ੍ਰੈਜ਼ੈਂਟ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂਗੇ। ਜਿਵੇਂ ਤੁਸੀਂ ਅਗਰ ਕਿਹਾ ਮੈਂ ਕੱਲ ਕਲਾਸ ਲਗਾਈ ਸੀ, ਕੱਲ ਮੈਂ ਕਲਾਸ ਲਗਾਈ, ਜਾਂ ਮੈਂ ਰੋਜ਼ ਕਲਾਸਾਂ ਲਗਾਈਆਂ ਨੇ, ਮੈਂ ਕੱਲ ਕਲਾਸ ਲਗਾਈ, ਮੈਂ ਕੱਲ ਕਲਾਸ ਲਗਾਈ, ਇਹ ਹੁਣ ਇਹਦਾ ਮਤਲਬ ਕੱਲ ਕੰਮ ਨਿਬੜ ਗਿਆ, ਕੱਲ ਦਾ ਕੰਮ ਹੋ ਗਿਆ ਆਪਾਂ ਲਗਾਇਆ ਇਹ। ਤੇ ਅਗਰ ਮੈਂ ਕਹਾਂ ਹਾਂਜੀ ਕੱਲ ਤੁਸੀਂ ਕਿੱਥੇ ਸੀ ਜਾਂ ਕਿਵੇਂ ਸੀ, ਤੁਸੀਂ ਕਹੋਗੇ ਜੀ ਮੈਂ ਕੱਲ ਦਾ ਕੰਮ ਕਰ ਲਿਆ ਹੈ, ਜਾਂ ਮੈਂ ਕੱਲ ਦਾ ਕੰਮ ਕਰ ਲਿਆ। ਹੁਣ ਜੇ ਆਪਾਂ ਪ੍ਰੈਜ਼ੈਂਟ ਦੇ ਵਿੱਚ ਰਹਿ ਕੇ ਪਾਸਟ ਦੇ ਕੰਮ ਦੀ ਗੱਲ ਕਰ ਰਹੇ ਹੈਗੇ, ਤੇ ਪ੍ਰੈਜ਼ੈਂਟ ਦੇ ਵਿੱਚ ਉਹ ਕੀਤੇ ਹੋਏ ਕੰਮ ਦੀ ਇੰਪੋਰਟੈਂਸ ਹੈਗੀ ਆ, ਫਿਰ ਤਾਂ ਲੱਗੂਗਾ ਜੀ ਹੈਜ਼ ਹੈਵ ਦੇ ਨਾਲ ਥਰਡ ਫਾਰਮ। ਪਰ ਜੇ ਉਹਦੀ ਇੰਪੋਰਟੈਂਸ ਨਹੀਂ ਹੈਗੀ ਕਿ ਉਹ ਉੱਥੇ ਹੀ ਖਤਮ ਹੋ ਚੁੱਕਿਆ ਕੰਮ, ਤਾਂ ਆਪਾਂ ਵਰਬ ਦੀ ਸੈਕਿੰਡ ਫਾਰਮ ਲਗਾ ਦਿੰਦੇ। ਇਹਨੂੰ ਆਪਾਂ ਡਿਟੇਲ ਦੇ ਵਿੱਚ ਵੀ ਕਰਾਂਗੇ ਆਪਾਂ, ਤੇ ਆਪਾਂ ਡਿਟੇਲ ਦੇ ਵਿੱਚ ਜਦੋਂ ਕਰਾਂਗੇ ਤੁਹਾਨੂੰ ਬਹੁਤ ਕੁਝ ਪਤਾ ਲੱਗੂ। ਇਹ ਸਿਰਫ ਮੈਂ ਤੁਹਾਨੂੰ ਤਾਂ ਦੱਸ ਰਿਹਾ ਵੀ ਅੱਗੇ ਜਾ ਕੇ ਜਦੋਂ ਆਪਾਂ ਸੈਂਟੈਂਸ ਬਣਾਉਣੇ ਨੇਗੇ ਤੁਹਾਨੂੰ ਉਦੋਂ ਦਿੱਕਤ ਨਹੀਂ ਆਉਣੀ। ਠੀਕ ਹੈ ਜੀ, ਗੱਲ ਆ ਗਈ ਸਮੇਂ ਦੇ ਵਿੱਚ। ਚਲੋ ਜੀ, ਇਸ ਤੋਂ ਬਾਅਦ ਆਪਾਂ ਗੱਲ ਕਰਦੇ ਆਂਗੇ ਫਿਊਚਰ ਦੀ, ਤੇ ਫਿਊਚਰ ਦੇ ਵਿੱਚ ਵਿਨਸ਼ਲ ਦੱਸੋ ਮੈਨੂੰ ਕੀ ਹੁੰਦਾ ਗਾ। ਇਸ ਤੋਂ ਪਹਿਲਾਂ ਮੈਂ ਲਿਖਾਂ, ਫਿਊਚਰ ਦੇ ਵਿੱਚ ਹਮੇਸ਼ਾ ਵਿਨਸ਼ਲ ਲੱਗਦਾ ਗਾ, ਪਰ ਵਿਨਸ਼ਲ ਜਿਹੜਾ ਹੁੰਦਾ ਗਾ ਉਹ ਕੀ ਹੁੰਦਾ ਗਾ, ਉਹ ਹੈਲਪਿੰਗ ਵਰਬ ਆ ਜਾਂ ਮਾਡਲ ਆ ਜਾਂ ਕੁਝ ਹੋਰ ਹੈਗਾ। ਬਸ ਇਹ ਲਾਸਟ ਚੀਜ਼ ਆ ਗਈ। ਇਸ ਤੋਂ ਬਾਅਦ ਮੈਂ ਤੁਹਾਨੂੰ ਵੋਕੈਬਲਰੀ ਦੇ ਲੈਸਨ ਦਊਂਗਾ, ਕੁਝ ਕੁ ਈਡੀਅਮ ਦੱਸੂਂਗਾ, ਤੇ ਆਪਣੀ ਕਲਾਸ ਡੇਲੀ ਇਹ ਮੰਨ ਕੇ ਚੱਲੋ ਤੁਸੀਂ 1 ਘੰਟਾ ਦੇਣਾ ਗਾ ਮੈਨੂੰ, 1 ਘੰਟੇ ਤੋਂ ਕਲਾਸ ਵੱਧ ਸਕਦੀ ਹੈ ਵੀ ਜਾਂ ਹੋ ਸਕਦਾ ਕੁਝ ਕੁ ਮਿੰਟ ਘਟੇ, ਬਟ 1 ਘੰਟਾ ਤੁਸੀਂ ਮੈਨੂੰ ਦੇਣਾ ਹੀ ਦੇਣਾ ਗਾ, 1 ਘੰਟਾ ਸੁਬਾ 1 ਘੰਟਾ ਸ਼ਾਮ ਨੂੰ, ਤੇ ਵੱਧ ਜਿੰਨਾ ਟਾਈਮ ਤੁਸੀਂ ਮੈਨੂੰ ਦੇ ਸਕਦੇ ਹੋ ਜ਼ਰੂਰ ਦਿਓ। ਤੇ ਮੈਂ ਤੁਹਾਨੂੰ ਨਾਲ ਵਾਅਦਾ ਕਰਦਾਗਾ ਤੁਸੀਂ 1 ਮਹੀਨੇ ਤੋਂ ਲੈ ਕੇ 2-2.5 ਮਹੀਨੇ ਦੇ ਵਿੱਚ ਬਿਲਕੁਲ ਤੁਸੀਂ ਤਿਆਰ ਹੋ ਜਾਓਗੇ, ਸਪੈਸ਼ਲੀ ਗ੍ਰੈਮਰ ਦੇ ਵਿੱਚ, ਰੀਡਿੰਗ ਰਾਈਟਿੰਗ ਦੇ ਵਿੱਚ ਤੁਸੀਂ ਮਾਹਿਰ ਹੋ ਜਾਓਗੇ, ਐਕਸਪਰਟ ਹੋ ਜਾਓਗੇ। ਤੇ ਉਸ ਤੋਂ ਬਾਅਦ ਆਪਾਂ ਲਿਸਨਿੰਗ ਤੇ ਸਪੀਕਿੰਗ ਦੀ ਗੱਲ ਕਰਾਂਗੇ। ਜੇ ਤੁਸੀਂ ਮੈਨੂੰ ਪਰਸਨਲੀ ਆਫਲਾਈਨ ਕਲਾਸਸ ਦੇ ਜ਼ਰੀਏ ਮੈਨੂੰ ਮਿਲਣਾ ਚਾਹੁੰਦੇ ਹੋਗੇ, ਕਿ ਆਫਲਾਈਨ ਕਲਾਸ ਲਾਉਣਾ ਚਾਹੁੰਦੇ ਹੋਗੇ, ਤਾਂ ਤੁਸੀਂ ਮੇਰੇ ਨਾਲ ਪਰਸਨਲੀ ਕੰਟੈਕਟ ਕਰ ਸਕਦੇ ਹੋਗੇ, ਤਾਂ ਮੈਂ ਤੁਹਾਨੂੰ ਸਾਰਾ ਕੁਝ ਤੁਹਾਨੂੰ ਮੈਂ ਡਿਟੇਲ ਦੇ ਵਿੱਚ ਦੱਸ ਦੂੰਗਾ ਤੁਹਾਨੂੰ। ਜੇ ਤੁਸੀਂ ਪਰਸਨਲੀ ਵੀ ਕਲਾਸਸ ਲਾਉਣਾ ਚਾਹੁੰਦੇ ਹੋਗੇ, ਆਨਲਾਈਨ ਤਾਂ ਕਲਾਸ ਦੇਖੋ ਆਪੇ ਲੱਗੀ ਲੱਗਣੀ ਆ, ਤੇ ਪਰਸਨਲੀ ਵੀ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਆਫਲਾਈਨ ਕਲਾਸਸ ਦੇ ਲਈ ਮੇਰੇ ਨਾਲ ਜੁੜ ਸਕਦੇ ਹੋ। ਤੇ ਬਹੁਤ ਹੀ ਜਲਦੀ ਇੱਕ ਐਪਲੀਕੇਸ਼ਨ ਵੀ ਬਣਾਉਂਗਾ ਮੈਂ, ਐਪ ਬਣ ਜਾ ਰਹੀ ਹੈਗੀ ਆਪਣੀ, ਉਹਦੇ ਵਿੱਚ ਤੁਸੀਂ ਕਦੋਂ ਮਰਜ਼ੀ ਵੀਡੀਓਜ਼ ਦੇਖ ਸਕਦੇ ਹੋਗੇ, ਸਾਰੇ ਲਿੰਕ ਉਹਦੇ ਵਿੱਚ ਪਏ ਹੋਣਗੇ, ਤੇ ਨਾਲ ਨਾਲ ਤੁਸੀਂ ਉਹਦੇ ਜਿਹੜਾ ਮਟੀਰੀਅਲ ਹੈ ਨੋਟਸ ਨੇਗੇ ਉਹ ਵੀ ਤੁਸੀਂ ਲੈ ਸਕੋਗੇ ਉਹਦੇ ਵਿੱਚ। ਠੀਕ ਹੈ ਜੀ। ਹਾਂਜੀ, ਗੱਲ ਕਰ ਰਹੇ ਹਾਂ ਜੀ ਆਪਾਂ ਬਿਲ ਤੇ ਸ਼ੈਲ, ਮੈਨੂੰ ਆਨਸਰ ਤੁਹਾਡੇ ਮਿਲ ਚੁੱਕੇ ਨੇ, ਮੈਂ ਦੇਖ ਲਏ ਨੇਗੇ। ਫਿਊਚਰ ਦੇ ਵਿੱਚ ਆਪਾਂ ਗੱਲ ਕੀਤੀ ਸੀ ਜੀ ਬਿਲ ਤੇ ਸ਼ੈਲ ਲੱਗਦੇ ਹੁੰਦੇ ਨੇ, ਤੇ ਬਿਲ ਤੇ ਸ਼ੈਲ ਕੀ ਹੁੰਦੇ ਨੇ, ਮਾਡਲ ਹੁੰਦੇ ਨੇ। ਬਿਲਕੁਲ ਸਹੀ ਆ ਤੁਸੀਂ ਦੱਸਿਆ, ਮਾਡਲ ਹੁੰਦੇ ਨੇਗੇ। ਤਾਂ ਹੁਣ ਆਪਾਂ ਗੱਲ ਕਰਦੇ ਹਾਂਗੇ ਜਦੋਂ ਸੈਂਟੈਂਸ ਦੇ ਲਾਸਟ ਵਿੱਚ ਗਾ ਗੇ ਜਾਂ ਗੀ ਲੱਗਿਆ ਹੋਵੇ ਤਾਂ ਅਸੀਂ ਵਿਲ ਸ਼ੈਲ ਲਾਉਣੇ ਹੁੰਦੇ। ਹੁਣ ਮੈਨੂੰ ਦੱਸੋ ਜਲਦੀ ਜਲਦੀ, ਵਿਲ ਸ਼ੈਲ ਦੇ ਨਾਲ ਵਰਬ ਦੀ ਕਿਹੜੀ ਫਾਰਮ ਲੱਗਦੀ ਹੁੰਦੀ ਹੈਗੀ? ਫਸਟ, ਸੈਕਿੰਡ, ਥਰਡ, SIS ਜਾਂ ING ਕੀ ਲੱਗਦਾ ਹੁੰਦਾ ਹੈਗਾ? ਦੱਸੋ ਜੀ ਕੀ ਲੱਗਦਾ ਹੁੰਦਾ ਹੈਗਾ, ਵਿਲ ਸ਼ੈਲ ਦੇ ਨਾਲ ਵਰਬ ਦੀ ਕਿਹੜੀ ਫਾਰਮ ਲੱਗਦੀ ਹੁੰਦੀ ਹੈ ਜੀ? ਕਿਹੜੀ ਫਾਰਮ ਲੱਗਦੀ ਹੁੰਦੀ ਹੈ ਜੀ? ਹਾਂਜੀ, ਮੈਂ ਵੇਟ ਕਰ ਰਿਹਾ ਜੀ ਤੁਹਾਡੇ। ਵਿਲ ਸ਼ੈਲ ਦੇ ਨਾਲ ਵਰਬ ਦੀ, ਵੈਰੀ ਗੁੱਡ, ਵਰਬ ਦੀ ਫਰਸਟ ਫਾਰਮ ਲੱਗਦੀ, ਕਿਉਂਕਿ ਮਾਡਲ ਹੈ ਜੀ। ਇੱਥੇ ਮੈਂ ਫੇਰ ਇੱਕ ਵਾਰੀ ਫੇਰ ਲਿਖ ਦਵਾਂ, ਪਹਿਲਾਂ ਵੀ ਲਿਖਿਆ ਹੋਇਆ, ਮਾਡਲ ਦੇ ਨਾਲ ਸਿਰਫ ਤੇ ਸਿਰਫ ਵਰਬ ਦੀ ਫਰਸਟ ਫਾਰਮ ਲੱਗਦੀ ਹੈ, ਹੋਰ ਕੁਝ ਵੀ ਨਹੀਂ ਲੱਗਦਾ। ਬਿਲਕੁਲ ਸਹੀ, ਸਭ ਨੇ ਆਨਸਰ ਸਹੀ ਦਿੱਤਾ ਹੈਗਾ, ਕਾਫੀ ਸਟੂਡੈਂਟਸ ਦੇ ਮੈਸੇਜ ਆ ਗਏ ਫਰਸਟ। ਹਾਂਜੀ, ਘੱਟੋ ਘੱਟ 12-13 ਸਟੂਡੈਂਟਸ ਦੇ ਮੈਸੇਜ ਆ ਗਏ ਨੇ ਕਿ ਫਰਸਟ ਫਾਰਮ ਲੱਗਦੀ। ਬਿਲਕੁਲ ਸਹੀ ਹੈ, ਭੁੱਲਣਾ ਨਹੀਂ, ਇਹਨੂੰ ਕਦੇ ਨਹੀਂ ਭੁੱਲਣਾ, ਕਿਉਂਕਿ ਗਲਤੀ ਬਹੁਤ ਜ਼ਿਆਦਾ ਹੁੰਦੀ ਹੈ ਇਹਦੇ ਵਿੱਚ। ਠੀਕ ਹੈ ਜੀ, ਓਕੇ। ਹਾਂਜੀ, ਉਸ ਤੋਂ ਬਾਅਦ ਹੈ ਗਾ ਗੇਗੀ ਦੇ ਵਿੱਚ ਕੀ ਹੈਗਾ, ਇੱਕ ਮੈਨੂੰ ਮੈਸੇਜ ਨਹੀਂ ਸਮਝ ਆ ਰਿਹਾ। ਗੁਰਪ੍ਰੀਤ ਕੌਰ ਨੇ ਲਿਖਿਆ ਮਿਊਜ਼ਿਕ ਸਟੂਡੈਂਟ, ਅੱਛਾ ਗੁਰਪ੍ਰੀਤ ਕੌਰ ਮਿਊਜ਼ਿਕ ਸਟੂਡੈਂਟ, ਓਕੇ ਓਕੇ, ਠੀਕ ਹੈ, ਮੈਂ ਗਲਤ ਸਮਝ ਗਿਆ ਸੀਗਾ। ਹਾਂਜੀ, ਵਰਬ ਦੀ ਫਰਸਟ ਫਾਰਮ ਲੱਗਦੀ ਹੈ, ਬਿਲਕੁਲ ਲੱਗਦੀ ਹੈ ਜੀ। ਹੁਣ ਦੇਖੋ, ਇਹਦਾ ਨਾ ਅਸਲ ਦੇ ਵਿੱਚ ਬੋਲਣ ਲੱਗਿਆ ਕੋਈ ਗਾ ਗੇਗੀ ਲਾਉਣੇ ਆ ਗਏ। ਹਾਂਜੀ, ਕੀ ਪਲੈਨਿੰਗ ਹੈ ਜੀ? ਕੱਲ ਨੂੰ ਮੈਂ ਆਪਣੇ ਦੋਸਤ ਦੇ ਘਰ ਜਾਊਂਗਾ, ਮੈਂ ਸੁਣ ਇੱਕ ਗੱਲ ਇੱਥੇ ਧਿਆਨ ਦਵਾ ਦਵਾਂ, ਟ੍ਰਾਂਸਲੇਸ਼ਨ 'ਚ ਗਲਤੀ ਹੁੰਦੀ ਹੈਗੀ। ਮੈਂ ਘਰ ਜਾਊਂਗਾ, ਮੈਂ ਘਰ ਜਾਊਂਗਾ ਤੇ ਮੈਂ ਘਰ
जाणांगा। इन्हां दोनों दे विच फर्क हैगा, ये टेंस अलग लगूगा, लगदे हैगे। एदा लगूगा आई विल गो होम, जिवें दोस्त दा घर हुंदा तां आई विल गो माई फ्रेंड्स होम। मैं घर जाऊंगा, ये मान के चलो मैं दोस्त दे घर, तुसीं लिख लो दोस्त दे घर जाऊंगा। आई विल गो माई फ्रेंड्स हाउस, या आई विल गो टू द हाउस ऑफ माई फ्रेंड। पर जाना है जिहड़ा है ये अलग हुंदा गा। सो जाना है जिहड़ा है ये जो इदा के कुछ सेंटेंस होंगे ने, जाना है, खाना है, पीना है, इदा सेंटेंस होंगे, वो भी रूल्स अलग होंगे ने, वो कुछ होर होंगे ने गे, वो मैं सबू डिटेल से दसूंगा। पर तुसी ध्यान रखना फ्यूचर टेंस तुसी उदो ही लगाना विल शैल जो सेंटेंस के पिछे गा गे जगी होवे, जाना वगैरह ना होवे। ओके, उस बार अक्सर ही कहा जाता होंगे गा कि जो आई ते हुई होवे उदो लगता होंगे गा शैल, जो बाकी होवे तो विल लगता होंगे गा। यह जरा है जो तुहाडे कोल ऑप्शन दो पईआं होईआं ने सेंटेंस दे विच विल या शैल, उदों तां इह ठीक हैगा, इह वो तो बिल्कुल सही हैगा, आई ते बी ना शैल लगदा। पर जो आपां लिखदे हुंदे आ कि बोलदे आ कि उदों कोई रूल नहीं हैगा, अक्सर विल ही यूज हुंदा हैगा। ओके, उस तो बाद है रिहा होवेगा। ध्यान नाल सुनो, इत्थे एक गलती हुंदी हैगी, बहुत वड्डी एरर हुंदी हैगी। रिहा होवेगा, रही होवेगी। जिवें मेरा दोस्त, मैं अपने दोस्त के घर जा रहा हाँ, जब मैं अपने दोस्त के घर जा रहा तो वह मैं पता है पढ़ रहा होगा, पढ़ रहा होगा, फ्यूचर के भविख्य के पढ़ रहा होगा। तो हम जो अजिहा कुछ हों रहा रही हो अभी उदों विल शैल दे नाल की लगावे। इतने गलती होंगी हैगी, बहुत वही गलती होंगी हैगी। स्टूडेंट्स अक्सर ही बी लाना भुल जाते हैं, उसका की करते हैं गे, वो सीधा विल शैल दे नाल वर्ब दी फर्स्ट फॉर्म आई एन जी लगा दे, वो गलत हो जाते। बिल्कुल रजनी ने सही दस्या है बी। हुण इत्थे बी लगाउण दा कारण की है, मैनूं जल्दी जल्दी दसो कि इत्थे बी क्यों आ गया। प्रेजेंट जो पास्ट कॉन्टीन्यूअस किया से उदों तां देखो वर्ब दी फर्स्ट फॉर्म आई एन जी लगाई सी, पर इत्थे तां ये जे देखा जावे इत्थे तां बी भी लग्या होया, उहनां च तां है नहीं सीगा, चक्कर की है, रौला की हैगा। क्योंकि जी बिल्कुल सही है, क्योंकि विल शैल एक मॉडल है, ते मॉडल दे नाल की लगदा हुंदा फर्स्ट फॉर्म लगदी हुंदी है। हुण बी की फॉर्म है वर्ब दी, फर्स्ट फॉर्म है बी वाज बीन। बिल्कुल सही है जिन्ना ने आंसर दिता है रजनी जसविंदर ने, कि बी जिहड़ी है वर्ब दी फर्स्ट फॉर्म है गी, इसे करके सानू लगाउणा पैगा मजबूरी दे विच। देखो इत्थे विल शैल तो पता लग गया फ्यूचर हैगा, आई एन जी तो पता लग गया कॉन्टीन्यूज है, फ्यूचर कॉन्टीन्यूज, ये सानू तां लाउणा पैगा क्योंकि वर्ब दी फर्स्ट फॉर्म है। ना ये बिना सरदा सी फर्स्ट फॉर्म आई एन जी बिना, तो ना ही साडा ये बिना सरना सी। हुण सेंटेंस हैगा ओह पढ़ रहा होगा, ओह पढ़ रहा होगा नु इंग्लिश च की बनावांगे, ही विल बी स्टडिंग, ही विल बी स्टडिंग, ओह पढ़ रहा होगा, ही विल बी स्टडिंग। उस तो बाद अज दे इस जो ट्रांसलेशन दे मेथड दा लास्ट जो सेंटेंस हैगा वो की हैगा करन लगे, इस तो बाद वोकैबुलरी दे कुछ वर्ड्स करांगे, ते नाल नाल आपां जिहड़े ईडियम्स नेगियां, क्योंकि थोड़े थोड़े करके ना चीजां सिखियां जांदियां नेगियां, इकट्ठियां नहीं सिखियां जांदियां। सो डेली क्लास दे विच तुहानूं मैं कुछ कुछ वर्ड्स तुहानूं मैं दिया करूंगा। हाँ जी, गल सीगी अपनी अगे है चुका होवेगा, चुकी होवेगी। ए होवे तां विल शैल दे नाल have लगदा हुंदा, ते नाल been लगदा हुंदा, सॉरी have तो बाद verb दी थर्ड फॉर्म लगदी हुंदी। हुण ना मैनूं तुहाडे लई सवाल हैगा, जल्दी आंसर दियो कि इत्थे तां लग्गिया be, चलो मान लिया फर्स्ट फॉर्म सी, इत्थे फिर have क्यों आ गया, be क्यों नहीं लाया इस इत्थे। जल्दी जल्दी दसो मैनूं कि will shall तो बाद have लग्गिया, फिर verb दी थर्ड फॉर्म लगी हैगी, जिवें he will have studied, वो पढ़ चुकिया होवेगा, वो पढ़ चुकिया होगा। दसो इतने हुण हैव कितों आ गया, बी क्यों नहीं लाया। हाँ जी, मैं तुहानूं दस दांगा, बिल्कुल सही की है जी। देखो जिहड़ी बी है, बी दी फर्स्ट फॉर्म हुंदी है इज एम आर, बी दा मतलब हुंदा इज एम आर वाज वर, ठीक है, आही हुंदा हैगा इज एम आर ते वाज वर। ते जिहड़ा कंटीन्यूअस जो आपां कीता सी, तो देखिया उहने हेल्पिंग वर्ब च इज एम आर ते वाज वर ही लग्या सीगा। पर जो आपां परफेक्ट दी गल करिए, परफेक्ट टेंस दी बिल्कुल सही जिहड़ा आंसर दे रहे होंगे कि जिहड़ा परफेक्ट टेंस हुंदा हैगा उहदे विच हैज हैव जां हैड लग्या सीगा, ते हैज हैव ते हैड दे विचों फर्स्ट फॉर्म कीहड़ी हुंदी हैगी, मेन वो हुंदी है हैव, इसे करके आपां
ਹੁਣ ਵੀ ਪਰਫੈਕਟ ਦੇ ਵਿੱਚ ਇਕੱਲਾ ਹੈਵ ਲਗਾਵਾਂਗੇ। ਜਿਨ੍ਹਾਂ ਨੇ ਆਂਸਰ ਦੱਸਿਆ ਹੈਗਾ ਬਿਲਕੁਲ ਸਹੀ ਹੈਗਾ ਕਿ ਵਰਬ ਦੀ ਜਿਹੜੀ ਫਸਟ ਫਾਰਮ ਹੁੰਦੀ ਆ ਉਹ ਵੀ ਫਸਟ ਫਾਰਮ ਹੁੰਦੀ ਆ, ਤੇ ਦੂਸਰੀ ਗੱਲ ਅਸੀਂ ਹੈਵ ਲਾਇਆ ਬੀ ਕਿਉਂ ਨਹੀਂ ਲਾਇਆ, ਕਿਉਂਕਿ ਪਰਫੈਕਟ ਦੇ ਵਿੱਚ ਹੈਵ ਦੀਆਂ ਫਾਰਮਸ ਲੱਗਦੀਆਂ ਹੁੰਦੀਆਂ ਨੇ ਤੇ ਕੰਟੀਨਿਊਸ ਦੇ ਵਿੱਚ ਬੀ ਦੀਆਂ ਫਾਰਮਸ ਲੱਗਦੀਆਂ ਹੁੰਦੀਆਂ ਨੇ। ਠੀਕ ਹੈ ਜੀ, ਵੈਰੀ ਗੁੱਡ, ਤੁਸੀਂ ਜੁੜ ਰਹੇ ਹੋ ਕਿ ਸੁਣ ਰਹੇ, ਐਂ ਲੱਗਦਾ ਜਿਵੇਂ ਕਿ ਤੁਹਾਨੂੰ ਆਲਰੇਡੀ ਸਾਰਾ ਕੁਝ ਆਉਂਦਾ ਹੈਗਾ, ਮੈਂ ਸਿਰਫ ਬ੍ਰਸ਼ ਅਪ ਹੋ ਰਹੇ ਹੋ। ਬ੍ਰਸ਼ ਅਪ ਦਾ ਮਤਲਬ ਇੱਕ ਨਵਾਂ ਵਰਡ ਹੈ ਅੱਜ ਦੇ ਲਈ, ਬ੍ਰਸ਼ ਅਪ। ਬ੍ਰਸ਼ ਅਪ ਦਾ ਮਤਲਬ ਕੀ ਹੁੰਦਾ ਹੈਗਾ? ਤਿੱਖਾ ਹੋਣਾ, ਇੰਪਰੂਵਮੈਂਟ ਹੋਣੀ। ਠੀਕ ਹੈ ਜੀ, ਬ੍ਰਸ਼ ਅਪ ਦਾ ਮਤਲਬ ਹੁੰਦਾ ਹੈਗਾ ਇੰਪਰੂਵਮੈਂਟ ਹੋਣਾ। ਸੋ ਯੂ ਆਰ ਬ੍ਰਸ਼ਿੰਗ ਅਪ ਨਾਓ, ਯੂ ਆਰ ਬ੍ਰਸ਼ਿੰਗ ਅਪ ਯੂਅਰ ਨੌਲੇਜ ਆਫ ਟੈਂਸਸ, ਬ੍ਰਸ਼ ਅਪ। ਠੀਕ ਹੈ ਜੀ, ਸੋ ਇਹ ਸੀ ਸਾਡਾ ਅੱਜ ਦਾ ਟ੍ਰਾਂਸਲੇਸ਼ਨ ਦਾ ਵੇ। ਹੁਣ ਟ੍ਰਾਂਸਲੇਸ਼ਨ ਦੇ ਲਈ ਦੂਸਰੀ ਚੀਜ਼ ਜਿਹੜੀ ਕਿ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈਗੀ ਹੈਗੀ ਉਹ ਕੀ ਹੈ ਜੀ? ਉਹ ਚੀਜ਼ ਹੈ ਜੀ ਆਪਣੀ, ਕੀ ਹੈ ਜੀ? ਇੱਕ ਵੋਕੈਬਲਰੀ ਹੈ, ਈਡੀਅਮ ਹੈ, ਤੇ ਹੋਰ ਕੀ ਹੈ ਜੀ? ਉਹ ਚੀਜ਼ ਆਪਾਂ ਅੱਗੇ ਅੱਗੇ ਕਰਦੇ ਰਹਾਂਗੇ। ਹੁਣ ਆਪਣੀ ਵਾਰੀ ਹੈ, ਹੁਣ ਆਪਾਂ ਟ੍ਰਾਂਸਲੇਸ਼ਨ ਦੀ ਗੱਲ ਕਰਾਂਗੇ, ਸੌਰੀ ਹੁਣ ਆਪਾਂ ਵੋਕੈਬਲਰੀ ਦੀ ਗੱਲ ਕਰਾਂਗੇ। ਤੇ ਵੋਕੈਬਲਰੀ ਦੇ ਨਾਲ ਨਾਲ ਕੱਲ ਆਪਾਂ ਨੇ ਜੋ ਕਲਾਸ ਜਿੱਥੇ ਛੱਡੀ ਸੀਗੀ ਵੋਕੈਬਲਰੀ ਦੀ, ਉੱਥੋਂ ਹੀ ਸ਼ੁਰੂ ਕਰਾਂਗੇ। ਉਹਦੇ ਵਿੱਚ ਆਪਾਂ ਨੇ ਵੈਰੀ ਵਾਲੇ ਜਿਹੜੇ ਸੈਂਟੈਂਸ ਸੀਗੇ ਉਹਦੀ ਗੱਲ ਕੀਤੀ ਸੀ, ਜੋ ਵੈਰੀ ਸੀਗੀ ਆਪਣਾ, ਵੀ ਵੈਰੀ ਦੀ ਜਗ੍ਹਾ ਦੇ ਉੱਪਰ ਕੀ ਲੱਗ ਸਕਦਾ, ਉਵੇਂ ਹੀ ਆਪਾਂ ਹੁਣ ਉਹ ਚੀਜ਼ ਕਰਾਂਗੇ। ਤਾਂ ਸਭ ਤੋਂ ਪਹਿਲਾਂ ਹੈ ਜੀ ਆਪਣਾ, ਜਦੋਂ ਕੋਈ ਪਰਸਨ ਬਹੁਤ ਜ਼ਿਆਦਾ ਨਰਵਸ ਹੁੰਦਾ ਤਾਂ ਅਸੀਂ ਕੀ ਕਹਿੰਦੇ ਹਾਂਗੇ? ਸੋ ਵੈਰੀ ਨਰਵਸ, ਲੱਭ ਕੇ ਦੇਖੋ ਵੈਰੀ ਨਰਵਸ ਦੇ ਲਈ ਇੱਕ ਸਿੰਗਲ ਵਰਡ ਕੀ ਲਗਾ ਸਕਦੇ ਹੋ? ਤੁਸੀਂ ਕੋਈ ਈਡੀਅਮ ਵੀ ਦੱਸ ਸਕਦੇ ਹੋ, ਤੁਹਾਡੇ ਧਿਆਨ ਦੇ ਵਿੱਚ ਹੈਗਾ ਗਾ, ਪਰ ਮੇਨਲੀ ਮੈਨੂੰ ਚਾਹੀਦਾ ਵੀ ਵੈਰੀ ਨਰਵਸ, ਵੋਕੈਬਲਰੀ ਟਾਈਮ। ਹਾਂਜੀ, ਵੈਰੀ ਨਰਵਸ, ਸੋਚ ਕੇ ਰੱਖਿਓ ਵੈਰੀ ਨਰਵਸ। ਉਸ ਤੋਂ ਬਾਅਦ ਹੈ ਵੈਰੀ ਮੈਸੀ, ਇੱਕ ਆਪਾਂ ਹੋਰ ਕਰਾਂਗੇ ਵੈਰੀ ਕਿਊਟ, ਇੱਕ ਆਪਾਂ ਅੱਜ ਕਰਾਂਗੇ ਹੋਰ ਵੈਰੀ ਹੌਟ, ਮੀਨਸ ਗਰਮੀ, ਜੋ ਬਹੁਤ ਜ਼ਿਆਦਾ ਗਰਮੀ ਹੁੰਦੀ ਹੈਗੀ ਉਦੋਂ ਕੀ ਹੁੰਦਾ ਹੈਗਾ, ਤੇ ਇੱਕ ਵਰਡ ਆਪਾਂ ਹੋਰ ਕਰਾਂਗੇ ਕੀ ਜੀ? ਵੈਰੀ ਇੰਟਰਸਟਿੰਗ, ਜਦੋਂ ਕੋਈ ਚੀਜ਼ ਬਹੁਤ ਜ਼ਿਆਦਾ ਇੰਟਰਸਟਿੰਗ ਹੁੰਦੀ ਹੈ। ਆਂਸਰ ਇੱਕ ਇੱਕ ਕਰਕੇ ਦੇਣਾਗਾ, ਤੇ ਸਭ ਤੋਂ ਪਹਿਲਾਂ ਹੈ ਵੈਰੀ ਨਰਵਸ। ਹਾਂਜੀ ਦੱਸੋ ਜੀ, ਜਦੋਂ ਨਰਵਸ ਬੰਦਾ ਹੁੰਦਾ ਹੈਗਾ ਤਾਂ ਇੰਗਲਿਸ਼ ਨੂੰ ਕੀ ਹੋਏਗਾ? ਹਾਂਜੀ, ਸ਼ਾਮ ਦਾ ਜਿਹੜਾ ਕਲਾਸ ਦਾ ਟਾਈਮ ਹੈ ਉਹ ਅਸੀਂ 5:15 ਕਲਾਸ ਸ਼ੁਰੂ ਕਰਾਂਗੇ ਆਪਾਂ, 5:15 ਜਾਂ 5:30 ਵਜੇ, ਉਹ ਤੁਹਾਨੂੰ ਐਗਜੈਕਟ ਟਾਈਮ ਤੁਹਾਨੂੰ ਦੱਸ ਦਿੱਤਾ ਜਾਊਗਾ। ਤੇ 15 ਮਿੰਟ ਪਹਿਲਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਊਗੀ, 15 ਮਿੰਟ ਪਹਿਲਾਂ। ਟਾਈਮਿੰਗ ਦੀ ਜੋ ਫਾਈਨਲ ਫਾਈਨੈਲਿਟੀ ਹੈ ਇਹ, ਤੁਸੀਂ 5:15 ਵਜੇ ਕਲਾਸ ਲੱਗੂਗੀ, ਬਸ ਫਾਈਨਲ ਆ ਗਿਆ ਆਪਣਾ। ਸ਼ਾਮ ਦੀ ਕਲਾਸ 5:15 ਵਜੇ ਹੋਏਗੀ। ਠੀਕ ਹੈ ਜੀ, ਹਾਂਜੀ ਦੱਸੋ ਜੀ, ਇੱਥੇ ਵੈਰੀ ਨਰਵਸ ਨੂੰ ਤੁਸੀਂ ਕੀ ਕਹਿ ਸਕਦੇ ਹੋਗੇ? ਹੁਣ ਤੱਕ ਆਂਸਰ ਆ ਜਾਣਾ ਚਾਹੀਦਾ ਸੀਗਾ, ਮੈਨੂੰ ਲੱਗਦਾ ਤੁਸੀਂ ਵੀ ਨਰਵਸ ਹੋਗੇ। ਤੇ ਜਦੋਂ ਬੰਦਾ ਬਹੁਤ ਜ਼ਿਆਦਾ ਨਰਵਸ ਹੁੰਦਾ ਹੈਗਾ ਉਦੋਂ ਅਸੀਂ ਉਹਨੂੰ ਕੀ ਕਹਿੰਦੇ ਹੁੰਦੇ ਹੈਗੇ, ਕੀ ਕਹਿੰਦੇ ਹੁੰਦੇ ਆ ਜੀ ਦੱਸੋ? ਐਂਕਸ਼ੀਅਸ? ਨਹੀਂ ਜੀ, ਐਂਕਸ਼ੀਅਸ ਕੀ ਹੁੰਦਾ? ਐਂਕਸ਼ੀਅਸ ਹੁੰਦਾ ਉੱਤੇ ਚਿੰਤਿਤ, ਜਦੋਂ ਹੁੰਦਾ ਕੋਈ ਬੰਦਾ ਬੇਚੈਨ ਹੁੰਦਾ ਹੈਗਾ ਜਦੋਂ, ਉਦੋਂ ਆਪਾਂ ਕਹਿੰਦੇ ਹੁੰਦੇ ਹੈਗੇ ਬੇਚੈਨੀ ਹੋ ਗਈ। ਨਹੀਂ, ਡਿਸਅਪੁਆਇੰਟਡ ਹੁੰਦਾ, ਨਿਰਾਸ਼ਾ ਹੋਣਾ, ਨਿਰਾਸ਼ ਜਿਹੜਾ ਬੰਦਾ ਹੁੰਦਾ, ਅਪਸੈਟ ਹੁੰਦਾ ਹੈਗਾ ਉਹਨੂੰ ਆਪਾਂ ਬੋਲਦੇ ਡਿਸਅਪੁਆਇੰਟ। ਤੇ ਜਦੋਂ ਬੰਦਾ ਨਰਵਸ ਹੁੰਦਾ ਹੈਗਾ ਉਹਨੂੰ ਇੰਗਲਿਸ਼ ਦੇ ਵਿੱਚ ਕਿਹਾ ਜਾਂਦਾ ਹੁੰਦਾ ਹੈਗਾ, ਉਹਨੂੰ ਕਿਹਾ ਜਾਂਦਾ ਹੁੰਦਾ ਜੀ ਐਪਰੀਹੈਂਸਿਵ। ਤੁਸੀਂ ਕਹੋਗੇ ਤਾਂ ਪਤਾ ਹੀ ਨਹੀਂ ਸੀ, ਉਹ ਆਪਣਾ ਮਤਲਬ ਵੀ ਇਹੀ ਹੈਗਾ, ਜਦੋਂ ਆਪਾਂ ਨੇ ਲਿਖਣਾ ਹੈਗਾ, ਆਪਾਂ ਵਧੀਆ ਤੋਂ ਵਧੀਆ ਇੰਪ੍ਰੈਸਿਵ ਲੈਂਗੁਏਜ ਯੂਜ਼ ਕਰਨੀ ਹੈਗੀ ਤਾਂ ਵਰਡ ਅਜਿਹੇ ਯੂਜ਼ ਕਰੋ ਜਿਹੜਾ ਕਿ ਆਮ ਪਰਸਨ ਨੂੰ ਸਮਝ ਨਾ ਸਕੇ। ਪਰ ਜਦੋਂ ਤੁਸੀਂ ਆਮ ਗੱਲ ਕਰਦੇ ਹੋ, ਕਨਵਰਸੇਸ਼ਨ ਕਰਦੇ ਹੋਗੇ, ਤਾਂ ਤੁਸੀਂ ਸਿੰਪਲ ਵਰਡ ਹੀ ਯੂਜ਼ ਕਰਨੇ ਹੈਗੇ। ਤਾਂ ਹੁਣ ਆਪਾਂ ਵਧੀਆ ਤੋਂ ਵਧੀਆ ਵਰਡ ਕਦੋਂ ਯੂਜ਼ ਕਰਨੇ ਹੁੰਦੇ ਨੇਗੇ? ਜਦੋਂ ਸਾਡਾ ਕੋਈ ਕੰਪੀਟੀਟਿਵ ਐਗਜ਼ਾਮ ਹੋਵੇ, ਕੋਈ ਆਇਲਸ ਦਾ ਐਗਜ਼ਾਮ ਹੋਵੇ, ਜਿੱਥੇ ਇੰਟਰਨੈਸ਼ਨਲ ਲੈਂਗੁਏਜ ਯੂਜ਼ ਕੀਤੀ ਜਾ ਸਕਦੀ ਹੋਵੇ ਉੱਥੇ। ਪਰ ਜਦੋਂ ਤੁਸੀਂ ਆਮ ਗੱਲਬਾਤ ਕਰਦੇ, ਕਨਵਰਸੇਸ਼ਨ ਕਰਦੇ ਹੋ, ਉਦੋਂ ਤੁਸੀਂ ਨਰਵਸ ਵਰਡ ਹੀ ਯੂਜ਼ ਕਰ ਸਕਦੇ ਹੋਗੇ, ਕਿਤੇ ਸਾਹਮਣਾ ਬੰਦਾ ਉਲਝ ਜੇ ਵੀ ਆ ਕੀ ਹੋ ਗਿਆ। ਉਸ ਤੋਂ ਬਾਅਦ ਹੈ ਵੈਰੀ ਮੈਸੀ, ਮੈਸੀ ਦਾ ਮਤਲਬ ਹੁੰਦਾ ਮੈਸਅਪ ਹੋਣਾ, ਗਾਹ ਪਿਆ ਹੋਣਾ, ਗਾਹ ਪੈਣਾ। ਤੇ ਮੈਸੀ ਨੂੰ ਆਪਾਂ ਇੰਗਲਿਸ਼ 'ਚ ਕੀ ਕਹਿੰਦੇ ਹੁੰਦੇ ਹੈਗੇ? ਮੈਂ ਵੇਟ ਕਰ ਰਿਹਾ ਤੁਹਾਡੀ, 1 ਮਿੰਟ ਤੁਹਾਨੂੰ ਦਿੱਤਾ ਜਾ ਰਿਹਾ ਹੈਗਾ ਮੈਸੀ। ਮੈਸੀ ਦਾ ਮਤਲਬ ਹੁੰਦਾ ਗਾਹ ਪਿਆ ਹੋਣਾ। ਤਾਂ ਹੁਣ ਮੈਸੀ ਜਦੋਂ ਵਰਡ ਹੋਵੇ ਤਾਂ ਆਪਾਂ ਉਹਦੇ ਲਈ ਕੀ ਯੂਜ਼ ਕਰਦੇ ਹੁੰਦੇ ਹੈਗੇ? ਦੱਸੋ ਜੀ ਕੀ ਵਰਡ ਯੂਜ਼ ਕਰਦੇ ਆ? ਹਿੰਟ ਦਿੰਦਾ ਮੈਂ, ਐਸ ਤੋਂ ਸ਼ੁਰੂ ਹੁੰਦਾ ਹੈਗਾ, ਡਰਟੀ। ਨਹੀਂ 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 ਜੀ, ਡਰਟੀ ਦਾ ਵੈਸੇ ਗੰਦਾ ਹੁੰਦਾ ਹੈਗਾ,
ਆਪਾਂ ਹਾਂ ਕਹਿ ਰਹੇ ਜੋ ਮੈਸ ਅਪ ਹੋਇਆ ਪਿਆ ਸਾਰਾ ਖਿਲਰਿਆ ਪਿਆ ਹੁੰਦਾ, ਬਿਖਰਿਆ ਪਿਆ ਹੁੰਦਾ, ਗੰਦਾ ਲੱਗ ਰਿਹਾ ਹੈਗਾ। ਪਰ ਨਹੀਂ, ਮੈਸ ਦਾ ਮਤਲਬ ਜਿਵੇਂ ਆਵਾਜ਼ਾਂ ਬਹੁਤ ਆ ਰਹੀਆਂ, ਆਪਾਂ ਮੈਸ ਅਪ ਹੋਇਆ ਪਿਆ, ਗਾਹ ਪਿਆ ਪਿਆ ਇੱਥੇ, ਤਾਂ ਡਰਟੀ ਵਰਡ ਜਿਹੜਾ ਹੈ ਇਹਦੇ ਲਈ ਨੈਗੇਟਿਵ ਰਹੇਗਾ। ਡਰਟੀ ਵਰਡ ਆਪਾਂ ਯੂਜ਼ ਨਹੀਂ ਕਰਾਂਗੇ ਇੱਥੇ, ਠੀਕ ਹੈ ਜੀ। ਹੁਣ ਕੀ ਯੂਜ਼ ਕਰਾਂਗੇ ਆਪਾਂ? ਸਲੋਪੀ, ਇਹ ਯੂਜ਼ ਕੀਤਾ ਜਾ ਸਕਦਾ ਹੈਗਾ। ਸਲੋਪੀ ਐਗਜ਼ੈਕਟ ਨਹੀਂ ਹੈਗਾ ਗਾ, ਪਰ ਜੇ ਸਾਡੇ ਕੋਲੇ ਜੇ ਕੋਈ ਹੋਰ ਵਰਡ ਨਹੀਂ ਹੈਗਾ ਗਾ ਤਾਂ ਆਪਾਂ ਸਲੋਪੀ ਵਰਡ ਉੱਥੇ ਯੂਜ਼ ਕਰ ਸਕਦੇ ਹਾਂ ਜੀ। ਵੈਰੀ ਗੁੱਡ, ਬੰਸਲ ਹੰਸ ਨੇ ਆਂਸਰ ਦਿੱਤਾ ਹੈਗਾ, ਸਲੋਪੀ ਇਹ ਆਪਾਂ ਯੂਜ਼ ਕਰ ਸਕਦੇ ਹਾਂਗੇ। ਕੋਈ ਹੋਰ ਵਰਡ? ਹਾਂਜੀ, ਸਲੋਵਨ ਲੀ, ਸਲੋਵਨ ਲੀ, ਸਲੋਵਨ ਲੀ ਕੀ ਵਰਡ ਹੈ ਜੀ? ਸਲੋਵਨ ਲੀ। ਹੁਣ ਸਲੋਵਨ ਦਾ ਮਤਲਬ ਹੁੰਦਾ ਹੈਗਾ ਮੈਸ, ਗਾਹ ਖਿਲਰਿਆ ਹੋਇਆ, ਤੇ ਜੋ ਗਾਹ ਪਿਆ ਹੋਇਆ ਹੋਵੇ ਉਦੋਂ ਆਪਾਂ ਸਲੋਵਨ ਲੀ ਕਹਿੰਦੇ ਹਾਂ ਜੀ। ਨੈਕਸਟ ਜਿਹੜਾ ਸਾਡਾ ਵਰਡ ਹੈ ਵੈਰੀ ਕਿਊਟ, ਪਤਾ ਨਹੀਂ ਇਹ ਤਾਂ ਮੈਨੂੰ ਲੱਗਦਾ ਕਈ ਵਾਰ ਤੁਸੀਂ ਯੂਜ਼ ਕੀਤਾ ਹੋਵੇਗਾ ਕਿਊਟ ਵਰਡ ਤਾਂ, ਹੈ ਨਾ ਵੀ ਜਿਵੇਂ ਬੱਚੇ ਹੁੰਦੇ ਨੇ ਬਹੁਤ ਜ਼ਿਆਦਾ ਕਿਊਟ ਹੁੰਦੇ ਨੇ, ਤਾਂ ਬੱਚੇ ਨੂੰ ਕੀ ਕਹਿੰਦੇ ਆ ਫਿਰ ਅਸੀਂ? ਹਾਂਜੀ ਹਾਂਜੀ, ਅੰਜਨਾ ਰਾਣੀ ਨੇ ਸਲੋਵਨ ਲਈ ਆਂਸਰ ਦਿੱਤਾ ਹੈਗਾ, ਬਿਲਕੁਲ ਸਹੀ ਹੈ ਜੀ। ਹਾਂਜੀ, ਆਪਾਂ ਹੁਣ ਗੱਲ ਕਰ ਰਹੇ ਹਾਂ ਕਿ ਕਿਊਟ ਦੀ ਗੱਲ ਕਰ ਰਹੇ ਹਾਂ। ਕਿਊਟ ਜਦੋਂ ਹੁੰਦਾ ਗਾ ਆਪਾਂ ਕਿਊਟ ਨੂੰ ਕੀ ਕਹਿੰਦੇ ਹੁੰਦੇ ਹੈਗੇ? ਹਾਂਜੀ, ਥੈਂਕ ਯੂ ਸਰਬਜੀਤ, ਖੁਸ਼ੀ ਹੋਈ ਤੁਸੀਂ ਆਏ ਹੋਗੇ, ਬੜੀ ਖੁਸ਼ੀ ਹੋਈ ਹੈ ਜੀ ਕਿ ਤੁਸੀਂ ਸੁਣ ਰਹੇ ਹੋ ਮੈਨੂੰ। ਹਾਂਜੀ, ਕਿਰਨ ਨੇ ਆਂਸਰ ਦਿੱਤਾ ਅਡੋਰੇਬਲ, ਸਵੀਟ, ਸਵੀਟ, ਸਵੀਟ। ਦੇਖੋ ਰਾਜੀ, ਜਿਹੜਾ ਸਵੀਟ ਵਰਡ ਹੈ ਨਾ, ਨਿਊ ਡਾਊਟ ਕਿਊਟ ਦੇ ਲਈ ਆਪਾਂ ਯੂਜ਼ ਕਰਦੇ ਹਾਂ ਕਿਊਟ ਸਵੀਟ, ਪਰ ਨਾ ਇਹ ਵੀ ਕਿਊਟ ਵਰਗਾ ਹੀ ਹੈਗਾ, ਕਾਮਨ ਵਰਡ ਹੈਗਾ ਇਹ। ਆਪਾਂ ਕਨਵਰਸੇਸ਼ਨ ਦੇ ਟਾਈਮ ਕਿਊਟ ਵਰਡ ਜ਼ਿਆਦਾ ਯੂਜ਼ ਕਰਦੇ ਹਾਂ, ਸਵੀਟ ਘੱਟ ਯੂਜ਼ ਕਰਦੇ ਹਾਂ। ਪਰ ਜਿਹੜਾ ਅਡੋਰੇਬਲ ਵਰਡ ਆਇਆ ਹੈਗਾ ਉਹ ਜੋ ਤੁਸੀਂ ਜ਼ਰੂਰ ਲਿਖਣਾ ਹੈਗਾ, ਅਡੋਰੇਬਲ, ਅਡੋਰੇਬਲ ਆਂਸਰ, ਜਿਵੇਂ ਕਿਰਨ ਸਿੱਧੂ ਨੇ ਲਿਖਿਆ ਹੈਗਾ ਅਡੋਰੇਬਲ। ਵੈਰੀ ਕਿਊਟ ਨੂੰ ਆਪਾਂ ਅਡੋਰੇਬਲ ਲਿਖ ਸਕਦੇ ਹਾਂ ਜੀ, ਬਿਲਕੁਲ ਲਿਖਾਂਗੇ ਆਪਾਂ, ਬਿਲਕੁਲ ਇਹੀ ਆਂਸਰ ਠੀਕ ਹੈਗਾ। ਪ੍ਰੀਟੀ, ਪ੍ਰੀਟੀ ਕੀ ਹੁੰਦਾ? ਜੋ ਚੀਜ਼ ਸੋਹਣੀ ਹੁੰਦੀ ਹੈ, ਜੋ ਬਹੁਤ ਸੋਹਣਾ ਹੁੰਦਾ। ਚਾਰਮਿੰਗ, ਚਾਰਮਿੰਗ ਵੀ ਪਿਆਰਾ ਹੁੰਦਾ ਹੈਗਾ, ਜਿਹੜਾ ਕਿ ਆਪਣੇ ਮਨ ਨੂੰ ਲੁਭਾਵੇ। ਸੋ ਜਿਹੜਾ ਕਿਊਟ ਹੁੰਦਾ ਹੈਗਾ ਉਹਦੀ ਸਾਰੀਆਂ ਕੁਆਲਿਟੀ, ਉਹ ਸਵੀਟ ਵੀ ਹੁੰਦਾ, ਉਹ ਪ੍ਰੀਟੀ ਵੀ ਹੁੰਦਾ ਹੈਗਾ, ਉਹ ਜਾਂ ਹੁੰਦੀ ਹੈਗੀ, ਉਹ ਚਾਰਮਿੰਗ ਵੀ ਹੁੰਦਾ ਹੈਗਾ, ਹੈ ਨਾ ਜੀ। ਐਂਡੀਰਿੰਗ, ਹੀਨਾ ਜਿੰਦਲ ਨੇ ਦੱਸਿਆ ਐਂਡੀਰਿੰਗ, ਵੈਰੀ ਗੁੱਡ। ਇੱਕ ਹੋਰ ਵਰਡ ਹੈ ਜੀ ਐਂਡੀਰਿੰਗ, ਮੈਂ ਜ਼ਰੂਰ ਇਹਨੂੰ ਲਿਖੂੰਗਾ ਇੱਥੇ। ਹੀਨਾ ਦਾ ਆਂਸਰ ਆਇਆ ਐਂਡੀਰਿੰਗ, ਬਿਲਕੁਲ ਸਹੀ ਹੈ ਜੀ, ਲਿਖਿਆ ਜਾ ਸਕਦਾ ਹੈ ਇੱਥੇ, ਲਿਖਾਂਗੇ ਵੀ, ਤੇ ਬਿਲਕੁਲ ਸਹੀ ਹੈ ਜੀ ਇਹ। ਡਿਲਾਈਟਫੁਲ, ਡਿਲਾਈਟਫੁਲ ਕੀ ਹੁੰਦਾ ਹੈਗਾ? ਜੋ ਖੁਸ਼ ਰਹਿੰਦਾ ਹੈਗਾ, ਖੁਸ਼ ਮਿਜ਼ਾਜੀ ਬੰਦਾ। ਓਕੇ, ਨੈਕਸਟ ਵਰਡ ਹੈ ਵੈਰੀ ਹੌਟ। ਹੌਟ ਦਾ ਮਤਲਬ ਇੱਥੇ ਗਰਮੀ ਤੋਂ ਹੈ, ਕੁਛ ਹੋਰ ਤਰ੍ਹਾਂ ਦੀ ਹੌਟਨੈਸ ਤੋਂ ਨਹੀਂ ਹੈਗਾ, ਕਿਸੇ ਦੀ ਬਿਊਟੀ ਲਈ ਨਹੀਂ ਹੈਗਾ, ਵੀ ਕਿਸੇ ਲੜਕੀ ਨੂੰ ਕਹਿਣਾ ਹੋਵੇ, ਨਹੀਂ, ਇਹ ਗਰਮੀ ਦੀ ਗੱਲ ਹੈ। ਜਦੋਂ ਬਹੁਤ ਜ਼ਿਆਦਾ ਗਰਮੀ ਹੋਵੇ ਤਾਂ ਉਹਨੂੰ ਆਪਾਂ ਕੀ ਕਹਿੰਦੇ ਹੁੰਦੇ ਹੈਗੇ? ਉਹਦੇ ਲਈ ਆਪਾਂ ਕੀ ਵਰਡ ਯੂਜ਼ ਕਰਦੇ ਹੁੰਦੇ ਹਾਂ? ਹਾਂਜੀ, ਡਿਲਾਈਟਫੁਲ ਵਰਡ ਵਧੀਆ ਹੈਗਾ, ਖੁਸ਼ ਮਿਜ਼ਾਜੀ ਲਈ ਹੁੰਦਾ। ਉਸ ਤੋਂ ਬਾਅਦ ਹੈ ਨਿਰਪਾਲ ਸਿੰਘ, ਆਈ ਐਮ ਕਰਨਵੀਰ, ਕਰਮਵੀਰ, ਖੁਸ਼ੀ ਹੋਈ ਤੁਸੀਂ ਆਏ, ਕਿਉਂਕਿ ਜਦੋਂ ਤੁਹਾਡੇ ਫਰੈਂਡਸ ਤੁਹਾਨੂੰ ਸੁਣਦੇ ਨੇਗੇ, ਤੁਹਾਡੇ ਜਿਹੜੇ ਕਲਾਸਮੇਟ ਰਹੇ ਹੋਣ ਜਾਂ ਤੁਹਾਡੇ ਸੀਨੀਅਰ ਹੋਣ, ਤਾਂ ਬਹੁਤ ਖੁਸ਼ੀ ਹੁੰਦੀ ਹੈ, ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੈਨੂੰ ਹੁਣ ਸੁਣ ਰਹੇ ਨੇਗੇ। ਜੇ ਮੇਰੇ ਵਿੱਚ ਕੁਝ ਹੈ ਤਾਂ ਹੀ ਮੈਨੂੰ ਲੱਗਦਾ ਉਹ ਮੈਨੂੰ ਸੁਣ ਰਹੇ ਨੇਗੇ। ਥੈਂਕ ਯੂ ਸੋ ਮਚ, ਤੁਹਾਡਾ ਸਵਾਗਤ ਹੈਗਾ ਇਸ ਚੈਨਲ ਦੇ ਉੱਪਰ, ਲਾਈਵ ਕਲਾਸ ਦੇ ਵਿੱਚ। ਹਾਂਜੀ, ਜਿਹੜੇ ਬੱਚੇ ਆਂਸਰ ਦੇ ਰਹੇ ਨੇਗੇ, ਬਾਕੀ ਤੁਹਾਡਾ ਥੈਂਕ ਯੂ ਕਹਿਣਾ ਬਣਦਾ, ਕਿਉਂਕਿ ਜੇ ਤੁਸੀਂ ਪਾਰਟਿਸਿਪੇਟ ਨਾ ਕਰੋ ਤਾਂ ਆਪਾਂ ਇਹ ਕਲਾਸ ਨੂੰ ਕੰਟੀਨਿਊ ਨਹੀਂ ਕਰ ਸਕਦੇ। ਦੇਖੋ, 1 ਘੰਟਾ ਹੋਣ ਵਾਲਾ ਹੋ ਗਿਆ, ਤੇ ਦੇਖੋ ਸਾਨੂੰ ਪਤਾ ਵੀ ਲੱਗਾ ਕਿੰਨਾ ਟਾਈਮ ਹੋ ਗਿਆ। ਹੁਣ ਗੱਲ ਕਰ ਰਹੇ ਹਾਂ ਜੀ ਆਪਾਂ ਵੈਰੀ ਹੌਟ। ਹੌਟ ਦੇ ਲਈ ਵਾਰਮ ਆਇਆਗਾ ਜੀ, ਹਿਊਮਿਡ ਆਇਆ, ਬਲੇਜ਼ਿੰਗ, ਬਲੇਜ਼ਿੰਗ ਵਰਡ ਮੈਂ ਇੱਥੇ ਨੋਟ ਕਰੂੰਗਾ, ਬਲੇਜ਼ਿੰਗ ਵਰਡ ਤੁਸੀਂ ਯੂਜ਼ ਕਰ ਸਕਦੇ ਹੋ ਜੀ। ਉਸ ਤੋਂ ਇਲਾਵਾ ਹਿਊਮਿਡ, ਹਿਊਮਿਡ ਦੇਖੋ ਕਦੋਂ ਹੁੰਦਾ ਹੈਗਾ, ਹਿਊਮਿਡਿਟੀ, ਜਦੋਂ ਨਾ ਗਰਮੀ ਆ, ਜਿਵੇਂ ਜੇ ਨਾ ਹੁਣ ਆ ਮੌਸਮ ਚੱਲ ਰਿਹਾ ਹੈਗਾ, ਜੂਨ, ਜਿਹੜਾ ਜੁਲਾਈ ਹੈ, ਅਗਸਤ ਹੈ, ਇਹ ਤੇ ਸਪਟੰਬਰ, ਇਹ ਹਿਊਮਿਡਿਟੀ ਬਹੁਤ ਜ਼ਿਆਦਾ ਹੁੰਦੀ ਹੈਗੀ। ਬਟ ਜਿਵੇਂ ਆਪਾਂ ਕਹਿੰਦੇ ਨਾ ਬੜੀ ਗੰਦੀ ਜੀ ਗਰਮੀ ਹੈਗੀ, ਪਸੀਨਾ ਵੀ ਆ ਰਿਹਾ ਹੈਗਾ, ਤੇ ਗਰਮੀ ਲੱਗ ਰਹੀ ਹੈ, ਮੀਨਸ ਸਾਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਕੀ ਕਹੀਏ। ਵਾਰਮ ਸਿਰਫ ਨਿੱਘ ਹੁੰਦੀ ਹੈ, ਗਰਮੀ ਹੁੰਦੀ ਹੈ, ਪਰ ਵਾਰਮ ਬਹੁਤ ਜ਼ਿਆਦਾ ਗਰਮੀ ਨਹੀਂ ਹੁੰਦੀ। ਇੱਕ ਤਾਂ ਬਲੇਜ਼ਿੰਗ ਹੁੰਦਾ ਬਹੁਤ ਜ਼ਿਆਦਾ ਗਰਮੀ, ਇੱਕ ਹੁੰਦਾ ਜੀ ਸਵੈਲਟਰਿੰਗ, ਸਵੈਲਟਰਿੰਗ, SWELTRING, ਸਵੈਲਟਰਿੰਗ। ਸਿਜ਼ਲਿੰਗ, ਸਿਜ਼ਲਿੰਗ ਵਰਡ ਮੈਂ ਸੁਣਦਾ ਸਾ, ਸਿਜ਼ਲਿੰਗ ਨਾ ਵਰਡ ਜਿਹੜਾ ਹੈ ਜਿਹਦੇ ਨਾਲ ਵੀ ਲੱਗਦਾ ਹੈਗਾ ਉਹ ਵੱਧ ਜਾਂਦਾ, ਜਿਵੇਂ ਦੇਖੋ ਇੱਥੇ ਸਿਜ਼ਲਿੰਗ ਹੌਟ, ਜਿਹੜਾ ਸਿਜ਼ਲਿੰਗ ਹੈ ਨਾ ਉਹ ਅਕਸਲ ਦੇ ਵਿੱਚ ਕਿਸੇ ਇਨਸਾਨ ਦੇ ਲਈ ਯੂਜ਼ ਕੀਤਾ ਜਾਂਦਾ ਹੁੰਦਾ ਹੈਗਾ। ਸੋ ਤੁਸੀਂ ਇੱਥੇ ਸਹੀ ਹੋਗੇ ਸੁਖਮਨਪ੍ਰੀਤ ਸਿੰਘ, ਸਿਜ਼ਲਿੰਗ ਵਰਡ ਸਹੀ ਹੈਗਾ, ਬਟ ਮੈਂ ਤੁਹਾਨੂੰ ਸਲਾਹ ਦਊਂਗਾ
ਜਦੋਂ ਮੌਸਮ ਦੀ ਗੱਲ ਕਰ ਰਹੇ ਹਾਂਗੇ ਉਦੋਂ ਆਪਾਂ ਸਿਜ਼ਲਿੰਗ ਵਰਡ ਨਾ ਯੂਜ਼ ਕਰੀਏ, ਜਦੋਂ ਆਪਾਂ ਕਿਸੇ ਇਨਸਾਨ ਦੀ ਖਾਸੀਅਤ ਦੱਸਦੇ ਹਾਂ ਵੀ ਉਹ ਹੌਟ ਹੈਗਾ ਤਾਂ ਅਸੀਂ ਉੱਥੇ ਸਿਜ਼ਲਿੰਗ ਕਹਿ ਸਕਦੇ ਹਾਂ, ਵੀ ਹੀ ਇਜ਼ ਅ ਸਿਜ਼ਲਿੰਗ, ਸੌਰੀ ਹੀ ਇਜ਼ ਅ ਸਿਜ਼ਲਿੰਗ ਜਾਂ ਹੀ ਇਜ਼ ਸਿਜ਼ਲਿੰਗਲੀ ਹੌਟ। ਓਕੇ, ਵਾਰਮ ਵਰਡ ਮੈਂ ਸਮਝਾ, ਮੈਂ ਦੱਸਿਆ ਵਾਰਮ ਨਾ ਗਰਮੀ ਲਈ ਯੂਜ਼ ਹੁੰਦਾ ਪਰ ਘੱਟ ਹੁੰਦਾ ਹੈਗਾ। ਓਕੇ, ਹਾਂਜੀ, ਲਾਸਟ ਵਰਡ ਹੈ ਸਾਡਾ ਵੈਰੀ ਇੰਟਰਸਟਿੰਗ। ਵੈਰੀ ਇੰਟਰਸਟਿੰਗ ਨੂੰ ਆਪਾਂ ਕੀ ਕਹਿੰਦੇ ਹੁੰਦੇ ਹਾਂ ਜੀ? ਵੈਰੀ ਇੰਟਰਸਟਿੰਗ ਨੂੰ ਦੱਸੋ ਜੀ ਕੀ ਕਹਿੰਦੇ ਆ, ਕਿ ਫਿਰ ਆਪਣਾ ਇਹ ਕੰਮ ਖਤਮ ਹੋਏਗਾ। ਇਸ ਤੋਂ ਬਾਅਦ ਮੈਂ ਤੁਹਾਡੇ 10 ਮਿੰਟ ਜਾਂ 10 ਮਿੰਟ ਤੁਹਾਡੇ ਹੋਰ ਲੈਣੇ ਨੇਗੇ, ਕਿਉਂਕਿ ਉਹਦੇ ਵਿੱਚ ਮੈਂ ਤੁਹਾਨੂੰ ਕੁਝ ਈਡੀਅਮ ਦੱਸੂਂਗਾ, 5 ਈਡੀਅਮ ਹੋਣਗੇ ਉਹਦੇ ਵਿੱਚ, 4 ਜਾਂ 5। ਹਾਂਜੀ, ਵੈਰੀ ਇੰਟਰਸਟਿੰਗ ਨੂੰ ਐਕਸਾਈਟਿੰਗ ਵਰਡ ਕਿਹਾ ਹੈਗਾ, ਇੰਟਰੀਗਿੰਗ। ਸੁਨੇਹਾ ਬੰਸਲ ਨੇ ਕਿਹਾ ਇੰਟਰੀਗਿੰਗ। ਇੰਟਰੀਗਿੰਗ ਦੇਖੋ ਹੁੰਦਾ ਤਾਂ ਐਕਸਾਈਟਿੰਗ ਆ, ਪਰ ਇੰਟਰੀਗਿੰਗ ਆਪਾਂ ਨੈਗੇਟਿਵਲੀ ਯੂਜ਼ ਕਰਦਾ, ਜਿਹੜਾ ਕਿ ਵੀ ਕਿਸੇ ਤਰੀਕੇ ਦੇ ਨਾਲ ਸਾਨੂੰ ਬਰਗਲਾਉਣਾ ਚਾਹੁੰਦਾ ਹੋਵੇ, ਸਾਨੂੰ ਚੀਟ ਕਰਨਾ ਚਾਹੁੰਦਾ ਹੋਵੇ, ਧੋਖਾ ਦੇ ਨਾਲ ਸਾਨੂੰ ਐਕਸਾਈਟ ਕਰਦਾ। ਜਿਵੇਂ ਬਹੁਤ ਸਾਰੀਆਂ ਮਸ਼ਹੂਰੀਆਂ ਹੁੰਦੀਆਂ ਜਿਹੜੀਆਂ ਕਿ ਸਾਨੂੰ ਕੀ ਕਰਦੀਆਂ ਨੇ, ਸਾਨੂੰ ਉਹ ਨਾ ਅਟਰੈਕਟ ਕਰ ਲੈਂਦੀਆਂ ਨੇਗੀਆਂ, ਤੇ ਸਾਨੂੰ ਉਹ ਬਾਅਦ ਵਿੱਚ ਸਾਨੂੰ ਪਤਾ ਲੱਗਦਾ ਵੀ ਇਹ ਚੀਜ਼ ਤਾਂ ਬੁਰੀ ਸੀਗੀ, ਮਾੜੀ ਸੀਗੀ। ਅਮੇਜ਼ਿੰਗ, ਐਕਸਾਈਟਿੰਗ ਵਰਡ ਆ ਰਿਹਾ ਹੈਗਾ, ਇੰਟਰੀਗਿੰਗ। ਸੁਨੇਹਾ ਬਾਂਸਲ, ਤੁਸੀਂ ਸਮਝ ਗਏ ਹੋਵੋਗੇ ਵੀ ਇੰਟਰੀਗਿੰਗ ਵਰਡ ਅਸੀਂ ਕਦੋਂ ਯੂਜ਼ ਕਰਦੇ ਹਾਂਗੇ। ਇੰਟਰੀਗ ਨੂੰ ਨਾ ਪੰਜਾਬੀ 'ਚ ਪਤਾ ਕੀ ਕਹਿੰਦੇ? ਸ਼ੜਿਅੰਤਰ ਕਰਨਾ, ਸਾਜਿਸ਼ ਕਰਨਾ। ਠੀਕ ਹੈ ਜੀ? ਸੋ ਜਦੋਂ ਸਾਡਾ ਪਰਪਸ ਨੈਗੇਟਿਵ ਹੁੰਦਾ ਹੈਗਾ ਉਦੋਂ ਅਸੀਂ ਇੰਟਰੀਗਿੰਗ ਵਰਡ ਯੂਜ਼ ਕਰ ਸਕਦੇ ਹਾਂਗੇ, ਪਰ ਜੇ ਸਾਡਾ ਜਿਹੜਾ ਪਰਪਸ ਆ ਪੋਜ਼ਿਟਿਵ ਆ ਉਦੋਂ ਆਪਾਂ ਇੰਟਰੀਗ ਵਰਡ ਨਹੀਂ ਯੂਜ਼ ਕਰਾਂਗੇ। ਕਿਊਰੀਅਸ, ਕਿਊਰੀਅਸ ਕੀ ਹੁੰਦਾ? ਜਗਿਆਸੂ, ਹੈ ਨਾ, ਜਗਿਆਸਾ ਹੁੰਦੀ ਹੈ। ਪਰ ਇੰਟਰਸਟਿੰਗ ਹੈ ਨਾ, ਦਿਲਚਸਪ, ਫੈਸੀਨੇਟਿੰਗ, ਵੈਰੀ ਗੁੱਡ, ਫੈਸੀਨੇਟਿੰਗ ਵਰਡ ਯੂਜ਼ ਕਰ ਸਕਦੇ ਹਾਂ ਤਾਂ ਆਪਾਂ। ਪਰ ਹੋਰ ਕੀ ਵਰਡ ਯੂਜ਼ ਕਰ ਸਕਦੇ ਹਾਂ ਆਪਾਂ? ਜੋ ਚੀਜ਼ ਸਾਨੂੰ ਇੰਟਰਸਟਿੰਗ ਲੱਗਦੀ ਹੈ, ਸਾਨੂੰ ਖਿੱਚ ਲੈਂਦੀ ਹੈਗੀ, ਉਹਨੂੰ ਬੋਲਦੇ ਆ ਕੈਪਟੀਵੇਟਿੰਗ। ਸੋ ਤੁ ਜਿਨ੍ਹਾਂ ਨੇ ਆਂਸਰ ਦਿੱਤੇ ਹੈਗੇ, ਫੈਸੀਨੇਟਿੰਗ ਸਹੀ ਹੈ ਜੀ, ਆਪਾਂ ਲੈ ਸਕਦੇ ਹਾਂ ਵੀ ਫੈਸੀਨੇਟਿੰਗ, ਕਿਉਂਕਿ ਉਹ ਵੀ ਸਾਨੂੰ ਆਕਰਸ਼ਿਤ ਕਰਦਾ ਹੈਗਾ। ਐਕਸਾਈਟਿੰਗ ਹੈ, ਉਹ ਵੀ ਆਪਾਂ ਯੂਜ਼ ਕਰ ਸਕਦੇ ਹਾਂ ਕਹਿਣ ਨੂੰ ਤਾਂ ਆਪਾਂ, ਪਰ ਜਿਹੜਾ ਐਗਜੈਕਟ ਵਰਡ ਹੈਗਾ ਉਹ ਸਾਡਾ ਕੈਪਟੀਵੇਟਿੰਗ ਹੈਗਾ, ਤੇ ਨਾਲ ਫੈਸੀਨੇਟਿੰਗ ਵਰਡ ਵੀ ਤੁਸੀਂ ਨੋਟ ਕਰ ਲੈਣਾ ਹੈਗਾ, ਜਿਹੜਾ ਕਿ ਸੁਨੇਹਾ ਬੰਸਲ ਦਾ ਆਂਸਰ ਆਇਆ। ਤਾਂ ਇਹ ਸੀ ਸਾਡੇ ਅੱਜ ਦੇ 5 ਵਰਡ ਜਿਹੜੇ ਕਿ ਅਸੀਂ ਕਿਹਦੇ ਨਾਲ ਕੀਤੇ ਨੇ, ਇਹ ਸਾਡੇ ਵੋਕੈਬਲਰੀ ਦਾ ਲੈਸਨ ਸੀਗਾ। ਉਮੀਦ ਹੈਗੀ ਕਿ ਤੁਹਾਨੂੰ ਇੰਟਰਸਟਿੰਗ ਲੱਗਿਆ ਹੋਊਗਾ, ਤੁਹਾਨੂੰ ਸਮਝ ਵੀ ਆ ਗਏ ਹੋਣਗੇ। ਇੱਕ ਹੋਰ ਆਇਆ ਸੁਨੇਹਾ ਬੰਸਲ ਦਾ, ਐਬਜ਼ੋਰਬਿੰਗ। ਐਬਜ਼ੋਰਬਿੰਗ, ਹਾਂ ਬਿਲਕੁਲ, ਆਪਾਂ ਕਹਿ ਸਕਦੇ ਹਾਂ ਕਿ ਐਬਜ਼ੋਰਬ ਦਾ ਮਤਲਬ ਕੀ ਹੁੰਦਾ ਹੈਗਾ। ਦੇਖੋ ਐਬਜ਼ੋਰਬ ਹੁੰਦਾ ਜੋ ਚੀਜ਼ ਸਾਨੂੰ ਨਾ ਇੱਕ ਤਰ੍ਹਾਂ ਦਾ ਗ੍ਰਹਿਣ ਕਰ ਲੈਂਦੇ ਜਦੋਂ ਆਪਾਂ ਕੋਈ ਚੀਜ਼, ਤੇ ਜੋ ਕੋਈ ਚੀਜ਼ ਸਾਨੂੰ ਆਪਣੇ ਆਪ ਸਮਾਉਣ ਦੀ ਕੋਸ਼ਿਸ਼ ਕਰਦੀ ਹੈਗੀ, ਐਂ ਲੱਗਦਾ ਜਿਵੇਂ ਆਪਾਂ ਉਹਦੇ ਵਿੱਚ ਖੁੱਭ ਰਹੇ ਹਾਂਗੇ, ਉਹਦੇ ਵਿੱਚ ਜਾ ਰਹੇ ਹਾਂ, ਉਦੋਂ ਆਪਾਂ ਐਬਜ਼ੋਰਬਿੰਗ ਵਰਡ ਯੂਜ਼ ਕਰਦੇ ਹਾਂ। ਸੋ ਕਿਤੇ ਕਿਤੇ ਆਪਾਂ ਐਬਜ਼ੋਰਬਿੰਗ ਵਰਡ ਵੀ ਯੂਜ਼ ਕਰ ਸਕਦੇ ਹਾਂ। ਫਜ਼ਲ ਵਰਡ ਆਇਆ ਸੁਖਮਨਪ੍ਰੀਤ ਸਿੰਘ ਦਾ, ਵੈਰੀ ਗੁੱਡ। ਹੁਣ ਤੁਸੀਂ ਸ਼ਾਰਪ ਹੋ ਗਏ, ਤੁਸੀਂ ਬੂਸਟ ਅਪ ਹੋ ਗਏ। ਤੁਸੀਂ ਕਹਿਣ ਨੂੰ 1 ਘੰਟਾ ਹੋਇਆ ਪਰ ਇਹ ਲੱਗ ਰਿਹਾ ਜਿਵੇਂ ਹੁਣ 2-4 ਮਿੰਟ ਪਹਿਲਾਂ ਹੀ ਆਪਣੀ ਕਲਾਸ ਸਟਾਰਟ ਹੋਈ ਹੈਗੀ, ਤੇ ਤੁਸੀਂ ਬੂਸਟ ਅਪ ਹੋ ਗਏ, ਬ੍ਰਸ਼ ਅਪ ਹੋ ਗਏ, ਕਿੰਨੇ ਸੋਹਣੇ ਸੋਹਣੇ ਵਰਡ ਦੱਸਣ ਲੱਗ ਗਏ ਤੁਸੀਂ ਫਜ਼ਲ। ਕਿਤੇ ਇਹਦਾ ਮਤਲਬ ਇਹਦਾ ਨਹੀਂ ਸੀ ਡਿਕਸ਼ਨਰੀ ਖੋਲ ਰੱਖੀ ਨਾ, ਚਲੋ ਜੇ ਖੋਲ ਵੀ ਰੱਖੀਏ ਤਾਂ ਵੀ ਕੋਈ ਵੱਡੀ ਗੱਲ ਨਹੀਂ, ਕਿਉਂ? ਕਿਉਂਕਿ ਜੇ ਤੁਸੀਂ ਹੁਣ ਵਰਡ ਦੱਸ ਰਹੇ ਹੋ ਡਿਕਸ਼ਨਰੀ ਖੋਲ ਕੇ ਵੀ, ਤਾਂ ਵੀ ਤੁਹਾਡੇ ਇਹ ਵਰਡ ਯਾਦ ਰਹਿਣਗੇ, ਤੁਸੀਂ ਅੱਗੇ ਤੋਂ ਕਦੇ ਭੁੱਲੋਗੇ ਵੀ ਨਹੀਂ। ਜੇ ਤੁਸੀਂ ਆਪਣੇ ਆਪ ਦੱਸ ਰਹੇ ਹੋ ਤਾਂ ਇਹਦੇ ਵਰਗੀ ਤਾਂ ਕੋਈ ਗੱਲ ਵੀ ਨਹੀਂ ਹੈਗੀ। ਤੁਹਾਨੂੰ ਸਭ ਨੂੰ ਮੁਬਾਰਕਬਾਦ, ਤੁਸੀਂ ਜਿਹਨਾਂ ਨੇ ਆਂਸਰ ਦਿੱਤੇ ਨੇਗੇ, ਥੈਂਕ ਯੂ ਸੋ ਮੱਚ। ਤੇ ਲਾਸਟ ਵਿੱਚ ਜਾਂਦੇ ਜਾਂਦੇ ਮੈਂ ਤੁਹਾਨੂੰ ਈਡੀਅਮ ਦੱਸਦਾ। ਇਹ ਈਡੀਅਮ ਹੈਗੇ ਨੇ ਹੈਂਡ ਈਡੀਅਮ, ਹੱਥਾਂ ਨਾਲ ਲਿਖਣ ਨੇਗੇ। ਮੈਂ ਤੁਹਾਨੂੰ ਪੁੱਛੂਗਾ ਨਹੀਂ ਸਿੱਧਰ, ਮੈਂ ਦੱਸਦਾ ਤੁਹਾਨੂੰ, ਮੈਂ ਨੋਟ ਕਰੀ ਚੱਲੀ ਹੋ ਨਾਮ ਦਾ। ਇਹ ਤੁਹਾਡੀ ਅੱਜ ਦੀ ਕੰਪਲੀਮੈਂਟਰੀ ਕਲਾਸ ਹੈ, ਜਿਵੇਂ ਕਹਿੰਦੇ ਰੂੰਗਾ ਗਾ। ਸਭ ਤੋਂ ਪਹਿਲਾਂ ਹੈ ਜੀ ਚੇਂਜ ਹੈਂਡਸ। ਚੇਂਜ ਹੈਂਡ ਦਾ ਮਤਲਬ ਹੱਥ ਬਦਲਾਉਣੀ ਨਹੀਂ ਹੁੰਦਾ ਹੈਗਾ, ਇਹਦਾ ਮਤਲਬ ਹੁੰਦਾ ਹੈਗਾ ਬੀ ਸੋਲਡ। ਜਦੋਂ ਕੋਈ ਚੀਜ਼ ਵੇਚੀ ਜਾ ਚੁੱਕੀ ਹੋਵੇ, ਜਦੋਂ ਕੋਈ ਚੀਜ਼ ਵੇਚੀ ਜਾ ਚੁੱਕੀ ਹੋਵੇ ਜਾਂ ਵਿਕੀ ਹੋਈ ਹੋਵੇ, ਉਦੋਂ ਅਸੀਂ ਚੇਂਜ ਹੈਂਡਸ ਬੋਲਦੇ ਹਾਂ। ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਹੈਗਾ, ਮੈਂ ਤੁਹਾਨੂੰ ਦੱਸਦਾ, ਜਿਵੇਂ ਦਿਸ ਵਾਚ, ਦਿਸ ਵਾਚ ਚੇਂਜਡ ਹੈਂਡਸ, ਦਿਸ ਵਾਚ ਚੇਂਜ ਹੈਂਡਸ ਬਿਫੋਰ ਆਈ ਗੋਟ ਇਟ, ਇਫ ਸੋਰੀ ਬਿਫੋਰ ਆਈ ਗੋਟ ਇਟ, ਮਤਲਬ ਕਿ ਮੈਨੂੰ ਮਿਲਣ ਤੋਂ ਪਹਿਲਾਂ ਇਹ ਜਿਹੜੀ ਘੜੀ ਹੈ ਪਹਿਲਾਂ ਵੀ ਵਿਕੀ ਹੋਈ ਹੈ। ਚੇਂਜ ਚੇਂਜ ਹੈਂਡ ਦਾ ਮਤਲਬ ਹੁੰਦਾ ਹੈਗਾ ਪਹਿਲਾਂ ਵੀ ਵਿਕੀ ਹੋਈ ਹੈ। ਓਕੇ, ਸਮਝ ਗਏ ਜੀ? ਉਸ ਤੋਂ ਬਾਅਦ ਦੂਸਰਾ ਹੈ ਟੂ ਹੈਂਡ।
हैंड ਦੇ ਨਾਲ ਲੇਟਰ ਨੇ ਇਡੀਅਮ ਜੀ ਇਹ ਟੂ ਹੈਂਡ ਮਤਲਬ ਹੁੰਦਾ ਹੈਗਾ ਨੀਅਰ ਬਾਈ ਐਂਡ ਈਜ਼ੀਲੀ ਅਵੇਲੇਬਲ, ਕੋਈ ਅਜਿਹੀ ਚੀਜ਼ ਜਿਹੜੀ ਕਿ ਸਾਡੀ ਨਜ਼ਦੀਕ ਵੀ ਹੋਵੇ ਤੇ ਸਾਨੂੰ ਉਹ ਆਸਾਨੀ ਨਾਲ ਮਿਲ ਵੀ ਸਕੇ। ਸੋਚੋ ਕਿਹੜੀ ਚੀਜ਼ ਹੈ ਜਿਹੜੀ ਕਿ ਤੁਹਾਡੇ ਨਜ਼ਦੀਕ ਵੀ ਹੈ, ਤੁਹਾਨੂੰ ਤੁਹਾਡੇ ਨਜ਼ਦੀਕ ਵੀ ਹੈਗੀ ਹੈਗੀ। ਹੁਣ ਜਿਵੇਂ ਹੁਣ ਤੁਹਾਡੇ ਕੋਲੇ ਕੀ ਹੈ, ਮੈਂ ਸੁਣਾ ਦਿੰਦੀ, ਜੋ ਤੁਸੀਂ ਪੜ੍ਹ ਰਹੇ ਹੁੰਦੇ ਹੋਗੇ, ਤੁਹਾਡੇ ਕੋਲ ਤੁਹਾਡਾ ਨੋਟਬੁੱਕ, ਤੁਹਾਡਾ ਪੈੱਨ, ਤੁਹਾਡੇ ਡਿਕਸ਼ਨਰੀ ਜਾਂ ਤੁਹਾਡੇ ਆਈਡੀਆਜ਼ ਤੁਹਾਡੇ ਕੋਲ ਹੋਣੇ ਚਾਹੀਦੇ ਨੇਗੇ। ਤਾਂ ਇੱਥੇ ਆਪਾਂ ਕੀ ਲਿਖ ਸਕਦੇ ਹਾਂਗੇ, ਜਿਵੇਂ ਆਈ ਲਾਈਕ ਟੂ ਹੈਵ ਮਾਈ ਡਿਕਸ਼ਨਰੀ ਟੂ ਹੈਂਡ ਦਾ ਮਤਲਬ ਕਿ ਕੋਲੇ ਰੱਖਣਾ ਚਾਹੁੰਦਾ ਗਾ ਮੈਂ ਵੈਨ I am studying English, okay? मतलब कि ये मतलब कि भी मैं अपने कोले डिक्शनरी रखना पसंद कर दांगा, जब कोले रखना चाहना गा जदों मैं इंग्लिश पढ़ रहा हूं गा। उस तो बार है अंडर हैंड, थर्ड है जी, सेकंड लास्ट है, इस तो बार एक और होएगा अंडर हैंड। इस तो बार लिखते मेरी गल सुनो, इस तो बाद जो होएगा तो 2 तो लेके 2-3 मिनट मैं तुम दूंगा फीडबैक देने वास्ते, जो अपनी फीडबैक तैयार रखना गा, ताकि भी मैनू भी आइडिया मिल सके, क्लास बारे तुसी मैनू अपना चंगी तरह डिटेल से दस सको। 2 वर्ड रह गए अंडर हैंड। अंडर हैंड का मतलब बहुत इंपोर्टेंट हैगा, जेड़ा कि हो सकता थोड़े विचों कुछ परसन करते हो या तुसी किसी परसन नूं जानते हो जो अजिहा कुछ करता हो, इहदा मतलब की हुंदा डन सीक्रेटली एंड और डिसऑनेस्ट, जदों कोई बंदा लुक छिप के कुछ करदा गा जां बेईमानी करदा गा, बेईमानी दे नाल कोई काम करदा गा जां मन च जदे चोर हुंदा गा उदों करदा गा जां लुक छिप के करदा, उदों आपां उहनूं कहिंदे आ अंडर हैंड। ठीक है जी, जिवें हुण दे यूज्ड अंडर हैंड टैक्टिक्स। टैक्टिक्स दा मतलब हुंदा गा चलाकियां, तरीके, ट्रिक्स टू विन। ठीक है, दे यूज अंडर हैंड टैक्टिक्स टू विन, उसका मतलब कि उन्होंने सीक्रेटली या बेईमानी दे नाल भी, बेईमानी दे नाल तरीके अपनाए सीगे जितन वास्ते, दे यूज अंडर हैंड टैक्टिक्स टू विन, जितन वास्ते उन्होंने की कीता गा कोई होर तरीके अपनाए सीगे। हाँ जी, कल दी क्लास सही 10 बजे होएगी, अज दे वांग तुहानूं शेड्यूल भेज दिता जाऊगा। ओके, ते हाँ जी लास्ट है जी अपना अज दी इस क्लास का लास्ट वर्ड, गेट आउट ऑफ हैंड। ये शायद तुसी सुनिया होवे कदे, जदों कोई चीज़ तुहाडे जां किसे दे भी कंट्रोल तो बाहर हो जाए, बिकम आउट ऑफ कंट्रोल, गेट आउट ऑफ कंट्रोल, जदों कोई चीज किसी चीज तो बाहर हो जाए, कंट्रोल तो बाहर हो जाए, उदों असीं की करते हुंदे हैंगे, गेट आउट ऑफ हैंड बोल हुंदे हैंगे। जिवें समटाइम आई फील लाइक माई समटाइम आई फील लाइक My spending has got out of my hand। कदे कदे मैनू यह जहा महसूस हों भी जो मेरा खर्चा गा वह मेरे कंट्रोल तो बाहर हो गया। इतने गैट की मैं की फॉर्म बनाती, गॉट। ठीक है, कोई गैट वर्ब की फॉर्म है, इसे करके असी जगह के उपर यह चीज़ बरत सकते हैं। हाँ जी, शाम की क्लास जी है, जिवें बच्चे कह रहे हैं कि 5 बजे हो सकती है, देखो जी मैं वादा नहीं करता, बट हाँ 5:15 बजे क्लास है, 5 बजे हो सकता हो जाए, बट सोनू मैसेज कर दिया जाऊगा, तो नोटिफिकेशन मिल जाएगी जो क्लास होनी है जी, घटो अद्धा घंटा या 15-20 मिनट पहले तो दस दिता जाऊगा कि क्लास है। हाँ जी, ये साड़ी अज की क्लास, हैंड ईडियम बारे, वोकैबलरी, ट्रांसलेशन, असं 3 चीज़ें डिस्कस कितिया ने गियां। मेरे वालों क्लास इतने कंप्लीट ਹੁੰਦੀ ਹੈਗੀ, ਉਸ ਤੋਂ ਬਾਅਦ ਦੇਖਦੇ ਹਾਂ ਜੀ
ਦੇਖੋ ਯਾਰ ਜੀ, ਜਿਹੜੀ ਟਾਈਮਿੰਗ ਦੀ ਗੱਲ ਹੈਗੀ, ਦੇਖੋ ਤੁਹਾਡਾ ਆਪਣਾ ਟਾਈਮ ਟੇਬਲ ਸੈੱਟ ਹੈਗਾ ਤੇ ਮੇਰਾ ਆਪਣਾ ਟਾਈਮ ਟੇਬਲ ਸੈੱਟ ਹੈ, ਇਸੇ ਕਰਕੇ ਮੈਂ ਲੇਟ ਹੁਣ ਨਹੀਂ ਕਹਿ ਸਕਦਾ, ਮੈਂ ਕਿੰਨਾ ਕਹਿ ਸਕਦਾ, ਅੱਜ ਕੁਛ ਕੁ ਦਿਨ ਜਿਹੜਾ ਹੈ ਆਪਾਂ ਟਾਈਮ ਟੇਬਲ ਹੀ ਰੱਖਣਾ ਪਊਗਾ। ਇਸ ਤੋਂ ਬਾਅਦ ਆਪਣੀ ਕਲਾਸਿਸ ਦਾ ਟਾਈਮ ਟੇਬਲ ਸ਼ਡਿਊਲ ਚੇਂਜ ਹੋਊਗਾ, ਕਿਉਂਕਿ ਉਹ 'ਚ ਮੈਂ ਸਿਲੇਬਸ ਦੇ ਨਾਲ ਨਾਲ ਸਪੋਕਨ ਦੀ ਕਲਾਸ ਵੀ ਲਗਾਇਆ ਕਰੂੰਗਾ ਮੈਂ, ਠੀਕ ਹੈ ਜੀ। ਸੋ ਸਪੋਕਨ ਦੀ ਕਲਾਸ ਵੀ ਉਹਦੇ 'ਚ ਲੱਗਿਆ ਕਰੇਗੀ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਹੈਗਾ। ਇਸ ਤੋਂ ਬਾਅਦ ਜਿਵੇਂ ਆਪਣੇ ਆਪ ਨੂੰ ਕਿਵੇਂ ਇੰਟਰੋਡਿਊਸ ਕਰਨਾ ਗਾ, ਤੇ ਬਹੁਤ ਟਾਈਮ ਪਹਿਲਾਂ ਤਕਰੀਬਨ ਮਹੀਨਾ ਹੋ ਗਿਆ, ਕਿਸੇ ਸਟੂਡੈਂਟ ਨੇ ਮੈਨੂੰ, ਮੈਨੂੰ ਯਾਦ ਨਹੀਂ ਕਿਹਨਾਂ ਨੇ ਕਿਹਾ ਸੀਗਾ ਕਿ ਉਹ, ਉਹਨਾਂ ਨੇ ਮੈਨੂੰ ਕਿਹਾ ਸੀ ਵੀ ਜਦੋਂ ਅਸੀਂ ਇੰਟਰਵਿਊ ਦੇਣੀ ਹੈਗੀ ਤਾਂ ਉਦੋਂ ਕਿਸ ਢੰਗ ਨਾਲ ਗੱਲ ਕਰਨੀ ਆ, ਜਿਹਨੂੰ ਬੋਲਦੇ ਆ ਕਮਿਊਨੀਕੇਸ਼ਨ ਸਕਿੱਲਸ। ਤਾਂ ਕਮਿਊਨੀਕੇਸ਼ਨ ਸਕਿੱਲਸ, 3 ਸਾਲ ਦਾ 4 ਸਾਲ ਦਾ ਮੇਰਾ ਤਜਰਬਾ ਹੈਗਾ ਇਸ ਚੀਜ਼ ਨੂੰ ਪੜ੍ਹਾਉਣ ਦਾ ਜਾਂ ਇਸ ਨੂੰ ਚੀਜ਼ ਨੂੰ ਕਰਨ ਦਾ। ਸੋ ਆਈ ਵਿਲ ਸ਼ੇਅਰ ਮਾਈ ਦੈਟ ਐਕਸਪੀਰੀਅੰਸ ਆਫ 3 to 4 years ਵਿਦ ਯੂ ਪੀਪਲ, ਤੇ ਉਹ ਆਪਾਂ ਡਿਸਕਸ ਕਰਾਂਗੇ ਕਮਿਊਨੀਕੇਸ਼ਨ ਦੀਆਂ ਕਲਾਸਿਸ, ਕਿਵੇਂ ਖਾਣਾ ਹੁੰਦਾ, ਕਿਵੇਂ ਪੀਣਾ ਹੁੰਦਾ ਗਾ ਜਦੋਂ ਤੁਸੀਂ ਕਿਸੇ ਦੇ ਘਰ ਜਾਂਦੇ ਹੋਗੇ, ਕੀ ਕੀ ਬੋਲਣਾ ਹੁੰਦਾ ਗਾ। ਸੋ ਕਮਿਊਨੀਕੇਸ਼ਨ ਸਕਿੱਲ ਦੀਆਂ ਕਲਾਸਿਸ ਔਰ ਸੌਫਟ ਸਕਿੱਲ ਦੀਆਂ ਕਲਾਸਿਸ, ਸਪੋਕਨ ਇੰਗਲਿਸ਼ ਆਇਲ, ਸਾਰਾ ਕੁਛ ਆਪਾਂ ਵਿੱਚ ਵਿੱਚ ਕਰਦੇ ਰਹਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੀਓ। ਮੈਂ ਤੁਹਾਡੇ ਤੋਂ ਐਕਸਪੈਕਟ ਜ਼ਿਆਦਾ ਦਾ ਕੀਤਾ ਸੀਗਾ, ਕੱਲ੍ਹ ਹੀ ਮੈਂ ਤੁਹਾਨੂੰ ਕਿਹਾ ਸੀਗਾ ਕਿ ਮੈਂ ਚਾਹੁੰਦਾ ਗਾ ਕਿ ਮੈਂ ਬੂਸਟ ਅਪ ਉਦੋਂ ਹੋਊਂਗਾ ਪੂਰੀ ਤਰ੍ਹਾਂ ਜਦੋਂ ਮਿਨੀਮਮ ਮਿਨੀਮਮ 70 to 100 ਸਟੂਡੈਂਟਸ ਲਾਈਵ ਹੋ ਕੇ ਕਲਾਸ ਨੂੰ ਸੁਣਨਗੇ। ਤੇ ਹਾਂ, ਆਪਣਾ ਜਿਹੜਾ ਟਾਈਮ ਹੈ 1 ਘੰਟਾ ਆਪਣਾ ਫ੍ਰੀ ਰੱਖਿਆ ਕਰਨਾ, 1 ਤੋਂ ਲੈ ਕੇ 1.5 ਘੰਟਾ ਤੱਕ, ਕਿਉਂਕਿ ਆਪਣੀ ਕਲਾਸ ਮਿਨੀਮਮ ਇੰਨੀ ਹੋਇਆ ਕਰੇ, ਕਿਉਂਕਿ ਮੈਂ 1 ਟੌਪਿਕ ਨੂੰ ਨਹੀਂ, ਮੈਂ 3-4 ਟੌਪਿਕ ਕਰਾਉਣੇ, ਕਿਉਂਕਿ ਆਪਣੀ ਇੱਕ ਕਲਾਸ ਦੇ ਵਿੱਚ 1 ਪਰਪਜ਼ ਨਹੀਂ ਹੋਣਾ ਗਾ, ਸਾਰੇ ਪਰਪਜ਼ ਹੋਣਗੇ, ਆਇਲਸ, ਕੰਪੀਟੀਟਿਵ ਐਗਜ਼ਾਮ, ਜਨਰਲ ਇੰਗਲਿਸ਼, ਬੇਸਿਕ ਇੰਗਲਿਸ਼, ਸਾਰਾ ਸਾਰਾ ਕੁਛ ਹੋਏਗਾ। ਤੇ ਜਿਹੜਾ ਕੰਮ ਆਪਾਂ ਹੁਣ ਕੀਤਾ ਹੈਗਾ, ਹਾਂਜੀ, ਸੋ ਸਰਬਜੀਤ ਕੌਰ ਨੇ ਕਿਹਾ ਆਈ ਐਮ ਸਕਿੱਲ ਟ੍ਰੇਨਰ, ਵੈਰੀ ਗੁੱਡ। ਸੋ ਸਰਬਜੀਤ ਦੀ ਆਪਾਂ ਹੈਲਪ ਲਵਾਂਗੇ, ਠੀਕ ਹੈ ਜੀ, ਆਪਾਂ ਸਰਬਜੀਤ ਦੀ ਇੱਥੇ ਹੈਲਪ ਲਵਾਂਗੇ, ਕਿਉਂਕਿ ਉਹ ਖੁਦ ਟ੍ਰੇਨਰ ਨੇਗੇ। ਸੋ ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸੋ ਸਰਬਜੀਤ ਤੁਹਾਡੇ ਨਾਲ ਮੈਂ ਪਰਸਨਲੀ ਗੱਲ ਕਰ ਦਾਂਗਾ, ਫਿਰ ਆਪਾਂ ਦੇਖ ਲਿਆਂਗੇ ਜੀ। ਤੇ ਗੱਲ ਆਪਾਂ ਕਰ ਰਹੇ ਸੀਗੇ ਕਿ ਆਪਾਂ ਇੱਕੋ ਕਲਾਸ ਦੇ ਵਿੱਚ ਬਹੁਤ ਕੁਛ ਆਪਾਂ ਡਿਸਕਸ ਕਰਾਇਆ ਕਰਾਂਗੇ। ਦਾ ਮੇਨ ਪਰਪਸ ਆਫ ਮਾਈ ਕਲਾਸ ਇਜ਼ ਟੂ ਗਿਵ ਯੂ ਆਊਟ ਆਫ ਦਾ ਬਾਕਸ ਮਟੀਰੀਅਲ। ਆਊਟ ਆਫ ਦਾ ਬਾਕਸ ਮਤਲਬ ਕਿ ਜਿਹੜਾ ਕਿ ਆਪਣੇ ਤੁਹਾਡੇ ਮਤਲਬ ਕਿ ਤੁਸੀਂ ਸੋਚਿਆ ਵੀ ਨਹੀਂ ਹੋਣਾ ਗਾ, ਉਹ ਚੀਜ਼ਾਂ ਦੇਣੀਆਂ ਨੇਗੀਆਂ। ਤੇ ਉਹ ਚੀਜ਼ਾਂ ਦੇਣੀਆਂ ਨੇਗੀਆਂ ਜਿਹੜੀਆਂ ਤੁਸੀਂ ਘਰ ਬੈਠੇ ਈਜ਼ਲੀ ਸਿੱਖ ਸਕਦੇ ਹੋ, ਕਿ ਤੁਹਾਨੂੰ ਜ਼ਿਆਦਾ ਪੇ ਕਰਨ ਦੀ ਲੋੜ ਨਹੀਂ ਪੈਣੀਗੀ। ਤੇ ਜੇ ਕੋਈ ਤੁਹਾਡੇ ਵਿੱਚੋਂ ਮੈਨੂੰ ਪਰਸਨਲੀ ਮਿਲਣਾ ਚਾਹੁੰਦਾ ਜਾਂ ਪਰਸਨਲੀ ਜਾਂ ਆਫਲਾਈਨ ਕਲਾਸਿਸ ਲਾਉਣਾ ਚਾਹੁੰਦਾ ਹੈਗਾ, ਤੁਸੀਂ ਇੱਕ ਵਾਰੀ ਕੰਟੈਕਟ ਕਰ ਸਕਦੇ ਹੋ, ਫਿਰ ਆਪਾਂ ਬਾਅਦ 'ਚ ਸ਼ਡਿਊਲ ਬਣਾਵਾਂਗੇ। ਤੇ ਹਾਂਜੀ, ਮੰਡੇ ਤੋਂ ਸ਼ਡਿਊਲ ਥੋੜ੍ਹਾ ਚੇਂਜ ਹੋਏਗਾ, ਉਹ ਸ਼ਡਿਊਲ ਤੁਹਾਨੂੰ ਚੇਂਜ ਦੱਸਦਾ ਜਾਊਗਾ। ਹੁਣ ਮੈਂ ਤੁਹਾਨੂੰ ਫੀਡਬੈਕ ਦੇ ਲਈ ਟਾਈਮ ਦਿੱਤਾ ਹੋਇਆ ਹੈਗਾ, 3 ਮਿੰਟ ਆਪਣੇ ਕੋਲ ਹੈਗੇ ਨੇ, 3 ਮਿੰਟ ਤੋਂ ਬਾਅਦ ਆਪਾਂ ਜਿਹੜੀ ਕਲਾਸ ਹੈ ਉਹ ਆਪਾਂ ਵਾਇੰਡ ਅਪ ਕਰ ਦਾਂਗੇ। ਔਰ ਹਾਂ, ਵਾਇੰਡ ਅਪ ਕਰਦੇ ਕਰਦੇ ਲਈ ਸਾਨੂੰ ਇੱਕ ਚੀਜ਼ ਹੋਰ ਦੱਸਾਂ, ਜਦੋਂ ਕੋਈ ਕਲਾਸ ਆਪਾਂ ਖਤਮ ਕਰਨੀ ਹੁੰਦੀ ਹੈ ਜਾਂ ਕੋਈ ਵੀ ਜਿਹੜਾ ਕੰਮ ਕਰ ਰਹੇ ਹਾਂ ਉਹ ਖਤਮ ਕਰ ਰਹੇ ਹੁੰਦੇ ਹਾਂ, ਤਾਂ ਅਸੀਂ ਉਹਨੂੰ ਇੰਗਲਿਸ਼ ਦੇ ਵਿੱਚ 2-3 ਚੀਜ਼ਾਂ ਨੇਗੀਆਂ ਆਪਾਂ ਕਹਿ ਸਕਦੇ ਹਾਂਗੇ ਉਹਨੂੰ। ਆਪਾਂ ਇੱਕ ਤਾਂ ਇਹ ਕਹਿ ਸਕਦੇ ਹਾਂ ਕਿ ਤੁਸੀਂ ਆਪਣੀ ਫੀਡਬੈਕ ਲਿਖੀ ਚੱਲੋ, ਬਾਅਦ ਵਿੱਚ ਨੋਟ ਕਰ ਲਿਓ, ਉਹਦਾ ਮਤਲਬ ਹੁੰਦਾ ਹੈਗਾ ਲੈਟਸ ਵਾਇੰਡ ਅਪ ਦ ਕਲਾਸ, ਲੈਟਸ ਵਾਇੰਡ ਅਪ, ਆਓ ਆਪਾਂ ਵਾਇੰਡ ਅਪ ਕਰ। ਵਾਇੰਡ ਅਪ ਦਾ ਮਤਲਬ ਹੁੰਦਾ ਵੀ ਜੋ ਚੀਜ਼ ਚੱਲ ਰਹੀ ਹੈ ਉਹ ਕਰੋ। ਇਹਦੇ ਨਾਲੋਂ ਇੱਕ ਵਧੀਆ ਵੇ ਹੈ, ਉਹਨੂੰ ਕਹਿੰਦੇ ਆ ਕਿ ਲੈਟਸ, ਤੁਹਾਨੂੰ ਲੱਗੂ ਅਜੀਬ ਪਰ ਇਹ ਸਹੀ ਹੈ, ਲੈਟਸ ਕਾਲ ਇਟ ਅ ਡੇ, ਕਾਲ ਇਟ ਅ ਡੇ। ਕਾਲ ਇਟ ਅ ਡੇ ਦਾ ਮਤਲਬ ਇਹ ਹੁੰਦਾ ਹੈਗਾ ਕਿ ਜੋ ਕੰਮ ਅਸੀਂ ਕਰ ਰਹੇ ਹਾਂਗੇ ਉਹਨੂੰ ਆਪਾਂ ਕੰਪਲੀਟ ਕਰ ਦਈਏ, ਉਹਨੂੰ ਆਪਾਂ ਫਿਨਿਸ਼ ਕਰ ਦਈਏ ਆਪਾਂ, ਠੀਕ ਹੈ ਜੀ। ਠੀਕ ਹੈ ਜੀ, ਤੁਹਾਡਾ ਥੈਂਕ ਯੂ ਸੋ ਮਚ, ਹੈ ਨਾ, ਆਪਣਾ ਟਾਈਮ ਦੇਣ ਦੇ ਲਈ, ਮੇਰੇ ਨਾਲ ਜੁੜਨ ਦੇ ਲਈ। ਤੇ ਉਮੀਦ ਹੈ ਕੱਲ੍ਹ ਤੁਸੀਂ ਆਪਦੇ ਹੋਰ ਫਰੈਂਡਸ ਨੂੰ ਦੱਸੋਗੇ ਤੇ ਕਲਾਸ ਨੂੰ ਜੁਆਇਨ ਕਰੋਗੇ ਤੁਸੀਂ। ਤੇ ਵੈਸੇ ਐਕਸਪੈਕਟ ਜ਼ਿਆਦਾ ਕੀਤੀ ਸੀ, ਕੋਈ ਗੱਲ ਨਹੀਂ, ਜਿੰਨੇ ਜਣੇ ਹੈਗੇ ਹੋਗੇ, ਕਿਉਂਕਿ ਕਹਿੰਦੇ ਨਾ ਇੱਕ ਦੀਵਾ ਹੀ ਹੁੰਦਾ ਹੈਗਾ ਜਦੋਂ ਜਲਦਾ ਗਾ, ਇਕੱਲੀ ਲੋ ਦੇਣਾ ਕਿੰਨੇ ਜਣਿਆਂ ਨੂੰ ਰੋਸ਼ਨੀ ਕਰਦਾ ਹੈ, ਤੇ ਉਮੀਦ ਆ ਕਿ ਤੁਸੀਂ ਵੀ ਰੋਸ਼ਨੀ ਕਰੋਗੇ। ਹਾਂਜੀ, ਆਪਣੇ ਕੋਲ 2 ਮਿੰਟ ਬਾਕੀ ਨੇਗੇ, ਤੁਸੀਂ ਜੇ ਆਪਣੀ ਕੋਈ ਗੱਲ ਰੱਖਣਾ ਚਾਹੁੰਦੇ ਹੋਗੇ, ਠੀਕ ਹੈ। ਗੁਰਸੇਵ ਸਿੰਘ, ਲੈਟਸ ਕਾਲ ਇਟ ਅ ਡੇ ਐਂਡ ਵੀ ਆਰ ਅਬਾਊਟ ਟੂ ਕਾਲ ਇਟ ਅ ਡੇ। ਵੀ ਆਰ ਅਬਾਊਟ ਟੂ ਦਾ ਮਤਲਬ ਹੁੰਦਾ ਕਰਨ ਵਾਲੇ ਹਾਂ, ਵੀ ਆਰ ਅਬਾਊਟ ਟੂ, ਸੋ ਵੀ ਆਰ ਅਬਾਊਟ ਟੂ ਕਾਲ ਇਟ ਅ ਡੇ ਵੈਰੀ ਸੂਨ ਵਿਦਇਨ 1 ਮਿੰਟ, ਠੀਕ ਹੈ ਜੀ। ਥੈਂਕ ਯੂ ਸੋ ਮਚ ਆਪਣਾ ਟਾਈਮ ਦੇਣੇ, ਥੈਂਕ ਯੂ ਸੋ ਮਚ ਆਪਣਾ ਜੋ ਪਿਆਰ ਹੈ ਆਪਣੀ ਫੀਡਬੈਕ ਦੇਣ ਦੇ ਲਈ, ਇਸੇ ਤਰ੍ਹਾਂ ਆਪਣੀ ਫੀਡਬੈਕ ਦਿੰਦੇ ਰਹੋ, ਇਸੇ ਤਰ੍ਹਾਂ ਆਪਣਾ ਪਿਆਰ ਦਿੰਦੇ ਰਹੋ। ਐਂਡ ਮੈਂ ਵਾਅਦਾ ਕਰਦਾਗਾ, ਆਈ ਪ੍ਰੋਮਿਸ ਯੂ ਪੀਪਲ ਦੈਟ ਆਈ ਵਿਲ ਗਿਵ ਮਾਈ ਬੈਸਟ, ਬੈਸਟ ਤੋਂ ਵੀ ਬੈਸਟ ਜਿਹੜਾ ਹੈਗਾ ਉਹ ਦੇਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਇੱਕ ਦੂਜੇ ਤੋਂ ਸਿੱਖਿਆ ਜਾਂਦਾ ਗਾ, ਤੁਹਾਡੇ ਕਰਕੇ ਮੈਂ ਸਿੱਖ ਰਿਹਾ ਤੇ ਮੇਰੇ ਕਰਕੇ ਤੁਸੀਂ ਸਿੱਖ ਰਹੇ ਹੋ ਜੀ। ਸੋ ਥੈਂਕ ਯੂ ਸੋ ਮਚ ਵੰਸ ਅਗੇਨ ਫੋਰ ਗਿਵਿੰਗ ਯੂਰ ਪ੍ਰੀਸ਼ੀਅਸ ਟਾਈਮ, ਥੈਂਕ ਯੂ ਸੋ ਮਚ ਫੋਰ ਲਾਈਕਿੰਗ ਸ਼ੇਅਰਿੰਗ ਆਵਰ ਚੈਨਲ ਵਿਦਿਆ ਇੰਗਲਿਸ਼ ਕਲਾਸਿਸ, ਠੀਕ ਹੈ ਜੀ। ਮਿਲਦੇ ਹਾਂ ਆਪਾਂ ਨੈਕਸਟ ਕਲਾਸ ਦੇ ਵਿੱਚ, ਈਵਨਿੰਗ ਟਾਈਮ 1:15।